PC24 ਆਰੀ ਟੀਵੀ ਦੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੇਰਾ ਨਾਮ ਹੈ ਜੀ ਪੌਲ ਚੀਮਾ ਤੇ ਮੈਂ ਤੁਹਾਡੇ ਲਈ 1 ਘੰਟਾ ਕੋਈ ਜ਼ਰੂਰੀ ਜਾਣਕਾਰੀ, ਕੋਈ ਰੀਅਲ ਅਸਟੇਟ ਦੀ, ਕੋਈ ਮੌਰਗੇਜ ਦੀ, ਇਕਨੋਮੀ ਦੀ ਸਾਂਝੀ ਕਰੂੰਗਾ। ਤੇ ਸਮੇਂ-ਸਮੇਂ ਨਾਲ ਸਾਡੇ ਨਾਲ ਕੁਝ ਗੈਸਟ ਜੁੜਦੇ ਆ ਅਜਿਹੀਆਂ ਗੱਲਾਂ ਕਰਨ ਵਾਸਤੇ ਜਿਹੜੀਆਂ ਕਿ ਆਮ ਤੌਰ ਤੇ ਸਾਡੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਹੁੰਦੇ ਹਨ। ਅੱਜ ਸਾਨੂੰ ਉਮੀਦ ਹੈ ਜੀ ਸਾਡੇ ਗੈਸਟ ਗੁਰਲੀਨ ਔਜਲਾ ਜੁੜਨਗੇ, ਜਿਹੜੇ ਕਿ ਫੋਰਵੇ ਇਮੀਗ੍ਰੇਸ਼ਨ ਦੇ ਨਾਲ ਸੰਬੰਧ ਰੱਖਦੇ ਹੈ। ਬਰੈਂਪਟਨ ਵਿੱਚ ਉਹਨਾਂ ਦਾ ਦਫ਼ਤਰ ਹੈ ਜੀ। ਉਹਨਾਂ ਦਾ ਫ਼ੋਨ ਨੰਬਰ 647 465 8894 647 465 8894 ਹੈ। ਤੇ ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਨੀ ਚਾਹਾਂਗੇ। ਫਿਲਹਾਲ ਤਾਂ ਸਾਨੂੰ ਸਟੂਡੀਓ ਦਿਖੇ ਨਹੀਂ ਗੇ, ਜਿਵੇਂ ਸਾਡੇ ਕੋਲ ਆਉਂਦੇ ਆ ਅਸੀਂ ਤੁਹਾਡੇ ਉਹਨਾਂ ਨੂੰ ਰੂਬਰੂ ਜ਼ਰੂਰ ਕਰਾਵਾਂਗੇ। ਹਮੇਸ਼ਾ ਤਰ੍ਹਾਂ ਅਸੀਂ ਤੁਹਾਨੂੰ ਲੱਖ ਮੁਬਾਰਕਬਾਦ ਦੇਣੀ ਚਾਹਾਂਗੇ ਜੇ ਤੁਹਾਡਾ ਅੱਜ ਜਨਮ ਦਿਨ ਹੈ, ਤੁਹਾਡੀ ਅੱਜ ਐਨੀਵਰਸਰੀ ਹੈ, ਤੁਸੀਂ ਆਪਣੇ ਘਰ 'ਚ ਨਵੇਂ ਜਨਮੇ ਜੀ ਦੀਆਂ ਖੁਸ਼ੀਆਂ ਮਨਾ ਰਹੇ ਹੋ, ਤੁਸੀਂ ਆਪਣਾ ਮਕਾਨ ਲੈ ਲਿਆ, ਉਹਦੀ ਕਲੋਜ਼ਿੰਗ ਕਰਾ ਕੇ ਮੂਵ ਕਰ ਚੱਲੇ ਹੋ, ਬਹੁਤ ਵਧੀਆ ਗੱਲ ਹੈ ਜੀ। ਤੁਸੀਂ ਆਪਣੀ ਆਮਦਨ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਸੁਰੱਖਿਅਤ ਕਰ ਲਿਆ ਤਾਂ ਕਿ ਖੁਦਾ ਨਾ ਖਾਸਤਾ ਤੁਹਾਡੀ ਜ਼ਿੰਦਗੀ ਨਾਲ ਕੋਈ ਅਣਸੁਖਾਵੀਂ ਘਟਨਾ ਹੋ ਜਾਏ ਤਾਂ ਤੁਹਾਡੇ ਪਰਿਵਾਰ ਦੇ ਜੀ ਪਿੱਛੋਂ ਸੈਟਲ ਹੋ ਜਾਣ, ਉਹਨਾਂ ਨੂੰ ਥੋੜ੍ਹਾ ਵਕਤ ਮਿਲ ਜੇ ਇਸ ਝਟਕੇ ਤੋਂ ਉੱਭਰਨ ਦਾ, ਤਾਂ ਕਿ ਉਹਨਾਂ ਨੂੰ ਤੁਹਾਡੇ ਜਿਨ੍ਹਾਂ ਨੂੰ ਤੁਸੀਂ ਪਿਆਰ ਨਾਲ ਪਾਲਿਆ ਉਹ ਸੁਖੀ ਰਹਿਣ। ਬਾਅਦ ਦੇ ਵਿੱਚ ਬੜੀ ਵੱਡੀ ਸੋਚ ਆ, ਪਰ ਹਰ ਇੱਕ ਦੀ ਨਹੀਂ ਹੁੰਦੀ, ਇਹ ਹੋਣੀ ਚਾਹੀਦੀ ਆ, ਕਿਉਂਕਿ ਜ਼ਿੰਦਗੀ ਜਿਹੜੀ ਹੈ ਜਦੋਂ ਅਸੀਂ ਕਿਸੇ ਨਾਲ ਜੋੜਦੇ ਹਾਂ ਸਾਡੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਭਾਈ ਅਸੀਂ ਉਹਦਾ ਧਿਆਨ ਰੱਖੀਏ ਜਿੰਨਾ ਰੱਖ ਸਕਦੇ, ਤਾਂ ਉਹ ਜ਼ਰੂਰ ਕਰਨਾ ਚਾਹੀਦਾ। ਬਾਕੀ ਰੀਅਲ ਅਸਟੇਟ ਮਾਰਕੀਟ ਜਿਹੜੀ ਹੈ, ਜੇ ਅਸੀਂ ਪੀਲ ਰੀਜਨ ਦੀ ਗੱਲ ਕਰੀਏ ਤਾਂ ਪਿਛਲੇ 7 ਦਿਨਾਂ ਦੇ ਵਿੱਚ ਸਾਡੇ ਕੋਲ ਕੋਈ 297 ਨਵੇਂ ਮਕਾਨ ਜਿਹੜੇ ਆ ਮਾਰਕੀਟ ਦੇ ਵਿੱਚ ਲਿਸਟ ਹੋਏ ਆ। 297 ਮਕਾਨ ਜਿਹੜੇ ਆ ਇਸ ਵਕਤ ਉਪਲਬਧ ਨੇ ਵਿਕਣ ਵਾਸਤੇ। ਤੇ ਉਸ ਤੋਂ ਇਲਾਵਾ ਜਿਹੜੇ ਕੁਝ ਮਕਾਨ ਨੇ ਜਿਹੜੇ ਪ੍ਰਾਈਸ ਚੇਂਜ ਕਰਦੇ ਰਹਿੰਦੇ ਆ। ਪਿੱਛੇ ਜੇ ਅਸੀਂ ਦੇਖਦੇ ਸੀਗੇ ਕਿ ਜਿਹੜੇ ਮਕਾਨਾਂ ਦੀਆਂ ਕੀਮਤਾਂ ਨੇ ਉਹ ਡਿੱਗਦੀਆਂ ਜਾ ਰਹੀਆਂ ਸੀਗੀਆਂ, ਥੱਲੇ ਜਾ ਰਹੇ ਸੀਗੇ, ਪਰ ਹੁਣ ਵੀ ਮੋਸਟਲੀ ਇਹੋ ਜਿਹਾ ਟ੍ਰੈਂਡ ਆ। ਪਰ ਬਥੇਰੇ ਮਕਾਨ ਨੇ ਜਿਨ੍ਹਾਂ ਦੇ ਵਿੱਚ ਥੋੜ੍ਹਾ ਬਹੁਤਾ ਕੀਮਤਾਂ 'ਚ ਰੱਦੋ ਬਦਲ ਜਿਹੜਾ ਉਹ ਉੱਪਰਲੇ ਪਾਸੇ ਨੂੰ ਵੀ ਹੋਇਆ। ਸੋ ਇਹ ਜਿਹੜੇ ਰੁਝਾਨ ਹੈ ਹੌਲੀ ਸਾਨੂੰ ਹੋਰ ਦਿਖਣਗੇ, ਪਰ ਫਿਲਹਾਲ ਮੋਸਟ ਜਿਹੜੀਆਂ ਲਿਸਟਿੰਗ ਨੇ ਉਹ ਡ੍ਰੌਪ ਹੋ ਰਹੀਆਂ ਕੀਮਤਾਂ ਦੇ ਵਿੱਚ, ਕੁਝ ਕੁ ਮਕਾਨਾਂ ਨੂੰ ਛੱਡ ਕੇ। ਠੀਕ ਹੈ ਜੀ। ਤੇ ਇਸ ਵਕਤ 33 ਮਕਾਨ ਨੇ ਪੀਲ ਰੀਜਨ ਦੇ ਵਿੱਚ ਜਿਨ੍ਹਾਂ ਦੀਆਂ ਕੀਮਤਾਂ ਚੇਂਜ ਹੋਈਆਂ, ਜਾਂ ਉਹ ਘਟੀਆਂ ਤੇ ਜਾਂ ਉਹ ਵਧੀਆਂ। ਪਰ ਵਧੀਆਂ ਜਿਵੇਂ ਮੈਂ ਤੁਹਾਨੂੰ ਕਿਹਾ ਬਹੁਤ ਥੋੜ੍ਹੀ ਗੱਲ ਆ, ਤੇ ਕਈ ਲਿਸਟਿੰਗਾਂ ਵਿਕਦੀਆਂ ਨਹੀਂ ਗੀਆਂ, ਟਾਈਮ ਲੱਗਦਾ। ਪਰ ਜਿਹੜੇ ਸੈਲਰਸ ਹੁੰਦੇ ਆ, ਹੋਮ ਓਨਰਸ ਹੁੰਦੇ ਆ, ਉਹਨਾਂ ਨੂੰ ਲੱਗਦਾ ਕਿ ਨਹੀਂ ਯਾਰ ਆਹ ਬੰਦਾ ਠੀਕ ਹੈ, ਇਹਦੇ ਨਾਲ ਹੀ ਕੰਮ ਕਰਨਾ ਚਾਹੀਦਾ, ਤੇ ਉਹਦੇ ਨਾਲ ਕੰਟੀਨਿਊ ਕਰਦੇ ਰਹਿੰਦੇ ਆ, ਜਾਂ ਕਿ ਡੀਲ ਸਟਕ ਹੋਈ ਹੁੰਦੀ ਹੈ ਉਹਦੇ ਕਰਕੇ। ਇਸ ਕਰਕੇ ਉਹ ਜਿਹੜੀਆਂ ਨੇ ਲਿਸਟਿੰਗਾਂ ਥੋੜ੍ਹਾ ਐਕਸਟੈਂਡ ਕਰ ਦਿੰਦੇ ਆ। ਕੋਈ 8 ਕੁ ਲਿਸਟਿੰਗਾਂ ਹੈਗੀਆਂ। ਹੁਣ ਸਿਰਫ 2 ਹੀ ਲਿਸਟਿੰਗਾਂ ਨੇ ਪਿਛਲੇ 7 ਦਿਨਾਂ ਦੇ ਵਿੱਚ ਜਿਹੜੀਆਂ ਕਿ ਸਿਰੇ ਨਹੀਂ ਲੱਗੀਆਂ, ਜਿਨ੍ਹਾਂ ਦੀ ਕਲੋਜ਼ਿੰਗ ਨਹੀਂ ਹੋ ਸਕੀ ਅਨਫੋਰਚੂਨੇਟਲੀ। ਪਰ ਇਸ ਵਕਤ 89 ਮਕਾਨ ਪਿਛਲੇ 1 ਹਫ਼ਤੇ ਤੋਂ 89 ਮਕਾਨ ਜਿਹੜੇ ਆ ਉਹ ਵਿਕ ਚੁੱਕੇ ਆ, ਸੋਲਡ ਕੰਡੀਸ਼ਨਲ। ਇਹਦਾ ਮਤਲਬ ਹੁੰਦਾ ਕਿ ਸ਼ਰਤਾਂ ਲੱਗੀਆਂ ਉਹਦੇ ਦੇ ਵਿਕਣ ਵਾਸਤੇ, ਤੇ ਉਹ ਜਦੋਂ ਪੂਰੀਆਂ ਹੋਣਗੀਆਂ ਤੇ ਉਦੋਂ ਉਹਨਾਂ ਨੂੰ ਸੋਲਡ ਕਰ ਦਿੱਤਾ ਜਾਏਗਾ। ਈਵਨ ਸੋਲਡ ਪ੍ਰੋਪਰਟੀਜ਼ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ 100% ਕਲੋਜ਼ ਹੋ ਗਈਆਂ। ਕਲੋਜ਼ਿੰਗ ਇੱਥੇ ਕੈਨੇਡਾ ਦੇ ਵਿੱਚ ਇਹਦਾ ਮਤਲਬ ਇਹ ਹੈ ਕਿ ਟਾਈਟਲ ਟਰਾਂਸਫਰ ਹੋ ਗਿਆ। ਕਿਸੇ ਪ੍ਰੋਵਿੰਸ ਦੇ ਵਿੱਚ ਕਹਿੰਦੇ ਜੀ ਸਟ੍ਰੈਟਾ ਟਰਾਂਸਫਰ ਹੋ ਗਿਆ। ਸੋ ਹੋ ਸਕਦਾ ਡਿਫਰੈਂਟ ਪ੍ਰੋਵਿੰਸ ਦੇ ਵਿੱਚ ਡਿਫਰੈਂਟ ਨਾਮ ਹੋਣ ਇਸ ਚੀਜ਼ ਦੇ, ਪਰ ਸਾਨੂੰ ਤਾਂ ਓਨਟੇਰੀਓ ਬਾਰੇ ਹੀ ਪਤਾ। ਓਨਟੇਰੀਓ ਦੇ ਵਿੱਚ ਜਿਹੜੀ ਗੱਲ ਅਸੀਂ ਕਰਦੇ ਹਾਂ ਉਹਦੇ ਹਿਸਾਬ ਨਾਲ ਜਿਹੜੀਆਂ 89 ਮਕਾਨ ਜਿਹੜੇ ਆ ਕੰਡੀਸ਼ਨਲ ਸੋਲਡ ਆ, ਤੇ ਉਸ ਵਕਤ 223 ਮਕਾਨ ਜਿਹੜੇ ਆ ਫਰਮ ਸੋਲਡ ਆ। ਫਰਮ ਸੋਲਡ ਇਸ ਲਈ ਕਿ ਹਲੇ ਸਾਨੂੰ ਪਤਾ ਨਹੀਂ ਕਿ ਕਲੋਜ਼ਿੰਗ ਕਦੋਂ ਹੋਣੀ ਹੈ, ਇਹਨਾਂ ਦੀ ਹੋਣੀ ਹੈ ਕਿ ਨਹੀਂ ਹੋਣੀ। ਪਰ ਜਿਵੇਂ ਅਸੀਂ ਦੇਖ ਰਹੇ ਹਾਂ ਕਿ 2 ਜਾਂ 4 ਤੋਂ ਜ਼ਿਆਦਾ ਡੀਲਾਂ ਨਹੀਂ ਟੁੱਟਦੀਆਂ, ਸੋ ਇਹ ਸਾਰੀਆਂ ਲਿਸਟਿੰਗਾਂ ਜਿਹੜੀਆਂ ਕਲੋਜ਼ ਜ਼ਰੂਰ ਹੋ ਜਾਣੀਆਂ। ਉਸ ਤੋਂ ਅੱਗੇ
ਜੇ ਅਸੀਂ ਗੱਲ ਕਰੀਏ ਤਾਂ 66 ਲਿਸਟਿੰਗਾਂ ਹੋ ਗਈਆਂ। ਟਰਮ ਦਾ ਮਤਲਬ ਇਹ ਹੁੰਦਾ ਹੈ ਕਿ ਭਾਈ ਅੱਜ ਲੱਗੀ ਆ ਤੇ ਕੱਲ ਸ਼ਾਇਦ ਦੁਬਾਰਾ ਲਿਸਟ ਕਰ ਦੇਣ। ਇਹ ਆਮ ਹੀ ਤੌਰ ਤੇ ਅਸੀਂ ਲੋਕਾਂ ਦੇ ਵਿੱਚ ਦੇਖਿਆ ਕਿ ਅੱਜ ਲੱਗੀ ਕੱਲ ਮਾਰਕੀਟ 'ਚ ਫੇਰ ਆ ਗਈ, ਸੋਰੀ ਅੱਜ ਉਤਰੀ ਕੱਲ ਮਾਰਕੀਟ 'ਚ ਫੇਰ ਆ ਗਈ। ਇਹਨਾਂ ਗੱਲਾਂ ਦਾ ਕੋਈ ਏਡਾ ਵੱਡਾ ਮਤਲਬ ਨਹੀਂ ਗਾ ਰਹਿੰਦਾ। ਬੜੀਆਂ ਘੱਟ ਲਿਸਟਿੰਗਾਂ ਹੁੰਦੀਆਂ ਜਿਹੜੀਆਂ ਕਿ ਵਿਕਦੀਆਂ ਨਹੀਂ ਵਿਕਦੀਆਂ ਤੇ ਹੋਮ ਓਨਰਸ ਕਹਿੰਦੇ ਆ ਭਾਈ ਅਸੀਂ ਇਹਨੂੰ ਸੈੱਲ ਹੀ ਨਹੀਂ ਕਰ, ਗੱਲ ਹੀ ਖਤਮ, ਪੀਰੀਅਡ ਲਗਾ ਦਿੰਦੇ ਹੋ ਤੇ ਉਸ ਤੋਂ ਅੱਗੇ ਕੰਮ ਨਹੀਂ ਕਰਦੇ। ਸੋ ਕਈ ਕਾਰਨ ਹੋ ਸਕਦੇ ਆ ਲਿਸਟਿੰਗ ਟਰਮੀਨੇਟ ਹੋਣ ਦੇ। ਕਈ ਵਾਰੀ ਇੱਦਾਂ ਹੁੰਦਾ ਕਿ ਲੋਕਾਂ ਨੇ ਪ੍ਰਾਈਸ ਚੇਂਜ ਕਰਨੇ ਹੁੰਦੇ ਆ, ਅਗਲੇ ਕਹਿੰਦੇ ਚੱਲ ਨਵੀਂ ਲਿਸਟਿੰਗ ਮਾਰਕੀਟ 'ਚ ਲੈ ਕੇ ਆਵਾਂਗੇ, ਇਹਨੂੰ ਕਾਹਨੂੰ ਛੇੜਨਾ। ਪਹਿਲਾਂ ਘੱਟ ਪ੍ਰਾਈਸ 'ਤੇ ਲਿਸਟ ਕਰਦੇ ਆ ਕਿ ਸ਼ਾਇਦ ਗਰਮਾ ਗਰਮੀ ਦੇ ਵਿੱਚ ਸਾਨੂੰ ਵੱਡਾ ਆਫਰ ਮਿਲ ਜੇ। ਜਦੋਂ ਨਹੀਂ ਆਫਰ ਆਉਂਦਾ ਤਾਂ ਦੇ ਆਲ ਟਰਾਈ ਫੋਰ ਦ ਬੈਟਰ ਥਿੰਗ। ਇਸ ਕਰਕੇ ਇਹ ਗੱਲਾਂ ਜਿਹੜੀਆਂ ਨੇ ਸਾਡੀਆਂ ਜ਼ਰੂਰੀ ਨੇ ਕਿ ਅਸੀਂ ਇਹਨਾਂ ਨੂੰ ਸਮਝੀਏ। ਪਰ ਆਮ ਤੌਰ 'ਤੇ ਸਾਡੀ ਜਿਹੜੀ ਨਾਰਮਲ ਟਰਮੀਨੋਲੋਜੀ ਹੈਗੀ ਆ ਉਹ ਲੋਕਾਂ ਨੂੰ ਸਮਝ ਨਹੀਂ ਆਉਂਦੀ। ਅਗਲੇ ਦਾ TER ਲਿਖਿਆ ਪਤਾ ਨਹੀਂ ਦਾ ਮਤਲਬ ਕੀ। ਟਰਮੀਨੇਟਡ ਮੀਨਸ ਕਿ ਮਾਰਕੀਟ ਦੇ ਵਿੱਚੋਂ ਬਾਹਰ ਕੱਢ ਦਿੱਤੀ ਗਈ ਹੈ। ਸਸਪੈਂਡਡ ਮੀਨਸ ਲਿਸਟਿੰਗ ਹਲੇ ਵੀ ਲਿਸਟਡ ਆ ਪਰ ਉੱਥੇ ਅਪੁਆਇੰਟਮੈਂਟ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ, ਉਹ ਨਹੀਂ ਕੀਤੀਆਂ ਗਈਆਂ। ਸੋ ਸਾਡੇ ਗੈਸਟ ਜਿਹੜੇ ਆ ਹਲੇ ਸਾਡੇ ਨਾਲ ਜੁਆਇਨ ਨਹੀਂ ਕੀਤਾ, ਤੇ ਜਦੋਂ ਸਾਡੇ ਨਾਲ ਜੁਆਇਨ ਕਰਦੇ ਆ ਤੁਹਾਨੂੰ ਉਹਨਾਂ ਦੇ ਰੂਬਰੂ ਜ਼ਰੂਰ ਕਰਾਵਾਂਗੇ। ਤੇ ਇਨ ਦਾ ਮੀਨ ਟਾਈਮ ਅਸੀਂ ਤੁਹਾਡੇ ਨਾਲ ਕੱਲ ਗੱਲ ਕੀਤੀ ਸੀਗੀ ਕਿ ਜਿਹੜੀ ਫੈਡਸ ਨੇ ਜਿਹੜਾ ਫੋਰਨ ਬਾਇਰ ਪਲਾਨ ਆ ਉਹਨੂੰ ਅਮੈਂਡ ਕਰ ਦਿੱਤਾ। ਤੁਹਾਨੂੰ ਯਾਦ ਹੋਣਾ ਕਿ ਫੋਰਨਰ ਦੇ ਉੱਤੇ ਬੈਨ ਲਗਾਇਆ ਗਿਆ ਸੀਗਾ ਕਿ ਜੀ ਇਹ ਮਕਾਨ ਨਹੀਂ ਖਰੀਦ ਸਕਦੇ, ਠੀਕ ਹੈ। ਕੈਨੇਡਾ ਦੇ ਵਿੱਚ ਇਹ 3 ਯੂਨਿਟ ਤੋਂ ਉੱਪਰ ਮਤਲਬ 4 ਯੂਨਿਟ ਤੋਂ ਉੱਪਰਲੇ ਮਕਾਨ ਭਾਵੇਂ ਬਾਏ ਕਰ ਲੈਣ, ਪਰ ਉਸ ਤੋਂ ਥੱਲੜੇ ਮਕਾਨ ਜਿਹੜੇ ਆ ਇਹਨਾਂ ਲਈ ਉਹਨਾਂ ਨੇ ਬਿਲਕੁਲ ਛੱਪ ਦਿੱਤਾ ਸੀਗਾ ਖੁੰਭ ਕੇ ਜੀ ਨਹੀਂ, ਇਹ ਨਹੀਂ ਲੈ ਸਕਦੇ। ਹੁਣ ਥੋੜ੍ਹੀਆਂ ਜਿਹੀਆਂ ਸਰਕਾਰ ਨੇ ਚੇਂਜਿਸ ਕੀਤੇ ਆ, ਉਹਦੇ 'ਚ ਜਿਹੜੇ ਚੇਂਜਿਸ ਹੈਗੇ ਆ ਉਹ ਤੁਹਾਡੇ ਨਾਲ ਅਸੀਂ ਡਿਸਕਸ ਕਰਨਾ ਚਾਹਾਂਗੇ ਜਦੋਂ ਸਾਡੇ ਨਾਲ ਗੁਰਲੀਨ ਜੀ ਜੁੜ ਗਏ। ਉਸ ਤੋਂ ਬਾਅਦ ਗੱਲ ਕਰਾਂਗੇ। ਪਰ ਮੋਟੀ ਗੱਲ ਇਹ ਹੈ ਕਿ ਜੀ ਉਹਦੇ 'ਚ 4 ਅਮੈਂਡਮੈਂਟਸ ਹੋਈਆਂ ਨੇ। 4 ਅਮੈਂਡਮੈਂਟਸ ਹੋਈਆਂ ਨੇ ਉਸ ਪ੍ਰੋਗਰਾਮ ਦੇ ਤਹਿਤ, ਜਿਹੜੀਆਂ ਕਿ 3 ਮਹੀਨੇ ਵੀ ਹਲੇ ਪੂਰੇ ਨਹੀਂ ਹੋਏ ਜਦੋਂ ਲੈਜਿਸਲੇਸ਼ਨ ਨੇ ਆਪਣਾ ਅਸਰ ਦਿਖਾਇਆ। ਜਨਵਰੀ ਤੋਂ ਲੈਜਿਸਲੇਸ਼ਨ ਸ਼ੁਰੂ ਹੋਇਆ ਸੀਗਾ। ਸੋ ਲੈਸ ਦੈਨ 3 ਮੰਥਸ ਜਿਹੜੇ ਆ, ਜਨਵਰੀ ਫਰਵਰੀ ਮਾਰਚ, ਲੈਸ ਦੈਨ 3 ਮੰਥਸ ਇਹ ਚੇਂਜ ਕਰਤਾ। ਓਫੀਸ਼ਲੀ ਇਹਦਾ ਨਾਮ ਰੱਖਿਆ ਗਿਆ ਸੀਗਾ ਪ੍ਰੋਹਿਬਿਸ਼ਨ ਔਨ ਦ ਪਰਚੇਜ਼ ਆਫ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਬਾਏ ਨੋਨ ਕੈਨੇਡੀਅਨਸ ਐਕਟ। ਪ੍ਰੋਹਿਬਿਸ਼ਨ ਔਨ ਦ ਪਰਚੇਜ਼ ਆਫ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਬਾਏ ਨੋਨ ਕੈਨੇਡੀਅਨ ਐਕਟ। ਬੜੇ ਲੰਬੇ ਲਿਖਣ ਲੱਗ ਗਿਆ, ਜਿਵੇਂ ਹਿੰਦੀ ਫਿਲਮਾਂ ਦੇ ਨਾਮ ਹੈ ਨਾ ਜੀ, ਉਹ ਕਿੱਥੋਂ ਸ਼ੁਰੂ ਹੁੰਦੇ ਤੇ ਕਿੱਥੇ ਮੁੱਕਦੇ ਆ, ਉਹੀ ਹਾਲ ਹੈ ਇਹਨਾਂ ਦਾ। ਪ੍ਰੋਹਿਬਿਸ਼ਨ ਔਨ ਦ ਪਰਚੇਜ਼ ਆਫ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਬਾਏ ਨੋਨ ਕੈਨੇਡੀਅਨ ਐਕਟ ਦਾ 2-year ਬੈਨ ਜਿਹੜਾ ਫੈਡਰਲ ਗੌਰਮੈਂਟ ਨੇ ਲਗਾਇਆ ਸੀਗਾ, ਕਿਉਂਕਿ ਹਾਊਸਿੰਗ ਅਫੋਰਡੇਬਿਲਿਟੀ ਜਿਹੜੀ ਹੈ ਉਹ ਬੜੀ ਘੱਟ ਗਈ ਸੀ। ਹੁਣ ਤੇ ਇਹਨਾਂ ਨੇ ਆਪ ਹਾਊਸਿੰਗ ਅਫੋਰਡੇਬਿਲਿਟੀ ਘਟਾ ਦਿੱਤੀ ਹੈ ਕਿ ਨਹੀਂ। However, some industry stakeholders had been critical of certain details in the legislation, arguing they were too restrictive. ਦੇਰ ਆਏ ਦਰੁਸਤ ਵਾਲੀ ਗੱਲ ਹੈ। ਸੋ ਉਹਦੇ 'ਚ ਕਹਿੰਦੇ ਆ ਕਿ issues and concerns with the wording of the regulation brought forward in December, ਕੋਈ ਜਸਮੀਨ ਤੂੜ ਨੇ ਜੀ, ਉਹਨਾਂ ਨੇ ਕਿਹਾ, ਉਹ ਡਾਇਰੈਕਟਰ ਨੇ ਜੀ ਪਬਲਿਕ ਅਫੇਅਰਸ ਐਟ ਮੌਰਗੇਜ ਪ੍ਰੋਫੈਸ਼ਨ ਕੈਨੇਡਾ ਦੇ, ਜਿਨ੍ਹਾਂ ਨੇ ਇਹ ਕਮਿਊਨੀਕੇਸ਼ਨ ਭੇਜਿਆ ਆਪਣੇ ਮੈਂਬਰਸ ਨੂੰ, ਜਿਹਦੇ ਕਰਕੇ ਹੋਮ ਬਾਇਰਸ ਤੇ ਮੌਰਗੇਜ ਪ੍ਰੋਫੈਸ਼ਨਲ that we urge decision makers to rectify, ਭਾਈ ਇਹਨੂੰ ਥੋੜ੍ਹਾ ਸੁਧਾਰ ਲਓ, ਇਹ ਤੁਹਾਡਾ ਜਿਹੜਾ ਸਿਆਪਾ ਤੁਸੀਂ ਪਾ ਲਿਆ ਇਹ ਠੀਕ ਨਹੀਂ ਗਾ। Government revised its FAQ as a response to the push for greater clarity on the ban. The 4 key amendments announced Monday by Minister of Housing and Diversity and Inclusions include work permit holder ਪਹਿਲਾ,
वैकेंट लैंड एग्जम्पशन दूसरा, एग्जम्पशन फॉर डेवलपमेंट परचेजेस तीसरा, इंक्रीज टू द फॉरेन कंट्रोल्ड थ्रैशोल्ड चौथा। ਇਹ ਚਾਰ ਜਗ੍ਹਾ ਦੇ ਉੱਤੇ ਚੇਂਜਸ ਕੀਤੇ ਗਏ ਆ। ਇਹਨਾਂ ਦੇ ਚੇਂਜਸ ਜਿਹੜੇ ਹੈਗੇ ਉਹ ਕੀ ਕੀਤੇ ਗਏ ਆ, ਜੇ ਆਪਾਂ ਉਹਦੇ ਬਾਰੇ ਗੱਲ ਕਰੀਏ ਤੇ ਜਿਹੜੇ ਨਾਨ ਕੈਨੇਡੀਅਨ ਵਰਕ ਪਰਮਿਟ ਹੋਲਡਰਸ were initially included in the ban. Non-Canadian work permit holder ਪਹਿਲਾਂ ਬੈਨ ਦੇ ਵਿੱਚ ਕਾਊਂਟ ਕੀਤੇ ਗਏ ਸੀਗੇ, ਪਰ ਕ੍ਰਿਟਿਕਸ ਨੇ ਇਹ ਕਿਹਾ ਕਿ this is contradictory to the government immigration goals. As a result, work permit holders are now exempt from the ban as long as they have 183 days or more of validity remaining on their work permit. 183 ਦਿਨ ਜਾਂ ਜ਼ਿਆਦਾ ਵਰਕ ਪਰਮਿਟ ਦੀ ਵੈਲਿਡਿਟੀ ਹੈਗੀ ਆ ਤੇ ਉਹ ਪ੍ਰਾਪਰਟੀ ਕੈਨੇਡਾ ਦੇ ਓਨਟਾਰੀਓ ਦੇ ਵਿੱਚ ਖਰੀਦ ਸਕਦੇ ਆ, ਕੈਨੇਡਾ 'ਚ ਖਰੀਦ ਸਕਦੇ ਆ। ਸੋ ਬੈਨ ਜਿਹੜਾ ਇਹਨਾਂ ਤੇ ਅਪਲਾਈ ਨਹੀਂ ਹੋਏਗਾ, ਪਹਿਲਾਂ ਇਹਨਾਂ ਤੇ ਬੈਨ ਅਪਲਾਈ ਹੋਇਆ ਸੀ। ਵੈਕੈਂਟ ਲੈਂਡ ਐਗਜ਼ੰਪਸ਼ਨ ਦੀ ਗੱਲ ਕਰੀਏ ਤਾਂ ਰਿਸਟ੍ਰਿਕਸ਼ਨ ਪ੍ਰੀਵੈਂਟਿੰਗ ਨਾਨ ਕੈਨੇਡੀਅਨਸ ਫਰੋਮ ਪਰਚੇਜ਼ਿੰਗ ਵੈਕੈਂਟ ਲੈਂਡ zoned for residential or mixed has been lifted. ਪਹਿਲਾਂ ਨਾਨ ਕੈਨੇਡੀਅਨਸ ਇਹਨੂੰ ਵੀ ਬਾਏ ਨਹੀਂ ਸੀ ਕਰ ਸਕਦੇ। ਪਹਿਲੀ ਗੱਲ, ਵਰਕ ਪਰਮਿਟ ਹੋਲਡਰ ਜੇ ਉਹਨਾਂ ਦੇ ਵਰਕ ਪਰਮਿਟ 183 ਦਿਨ ਜਾਂ ਜ਼ਿਆਦਾ ਦੀ ਵੈਲਿਡਿਟੀ ਹੈਗੀ ਆ, ਮਕਾਨ ਖਰੀਦ ਸਕਦੇ ਆ। ਦੂਸਰੀ ਗੱਲ, ਨਾਨ ਕੈਨੇਡੀਅਨ ਜਿਹੜੀ ਆ ਵੈਕੈਂਟ ਲੈਂਡ ਜਿਹੜੀ ਕਿ ਜ਼ੋਨ ਕੀਤੀ ਗਈ ਹੈ ਰੈਜ਼ੀਡੈਂਸ਼ੀਅਲ ਪਰਪਸ ਵਾਸਤੇ, ਉਹਨੂੰ ਖਰੀਦ ਸਕਦੇ ਆ। ਉਹ ਵੀ ਬੈਨ ਜਿਹੜਾ ਇਹਨਾਂ ਚੱਕ ਦਿੱਤਾ। ਠੀਕ ਆ, ਅਕਲ ਥੋੜੀ ਜਿਹੀ ਬਾਅਦ ਚ ਆਉਂਦੀ। ਉਹ ਕਹਿੰਦੇ ਜੀ ਪੰਜਾਬ 'ਚ ਜੱਟ ਕਰਦੇ ਪਹਿਲਾਂ ਸੋਚਦੇ ਬਾਅਦ 'ਚ, ਤੇ ਇੱਥੇ ਵੀ ਇਹੀ ਕੁਝ ਹੋਇਆ, ਕੀਤਾ ਪਹਿਲਾਂ ਸੋਚਿਆ ਬਾਅਦ 'ਚ। ਫਿਰ ਆਈ ਐਕਸੈਪਸ਼ਨ ਫੋਰ ਡਿਵੈਲਪਮੈਂਟ ਪਰਚੇਜ਼ਿਸ, ਇਹ ਤੀਸਰਾ ਇਹਨਾਂ ਨੇ ਅਮੈਂਡਮੈਂਟ ਕੀਤੀ ਹੈ। ਨਾਨ ਕੈਨੇਡੀਅਨ ਜਿਹੜੇ ਹੈਗੇ ਆ ਵਿਲ ਨਾਓ ਬੀ ਏਬਲ ਟੂ ਪਰਚੇਜ਼ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਫੋਰ ਦੀ ਪਰਪਸ ਆਫ ਡਿਵੈਲਪਮੈਂਟ। ਇਹ ਐਕਸੈਪਸ਼ਨ ਜਿਹੜੀ ਆ ਵਾਜ਼ ਓਨਲੀ ਐਪਲੀਕੇਬਲ ਟੂ ਪਬਲਿਕਲੀ ਟ੍ਰੇਡਡ ਕਾਰਪੋਰੇਸ਼ਨ in its the original legislation. ਨਾਨ ਕੈਨੇਡੀਅਨ ਹੁਣ ਸਾਰੇ ਬਾਏ ਕਰ ਸਕਦੇ ਆ। ਠੀਕ ਹੈ, ਪਹਿਲਾਂ ਇਹ ਸਿਰਫ ਪਬਲਿਕ ਟ੍ਰੇਡਡ ਕਾਰਪੋਰੇਸ਼ਨ ਲਈ ਅਵੇਲੇਬਲ ਸੀਗਾ ਆਪਸ਼ਨ। ਫਿਰ ਕਹਿੰਦੇ ਆ ਜੀ ਇਨਕਰੀਜ਼ ਟੂ ਦਾ ਫੋਰਨ ਕੰਟਰੋਲ ਥ੍ਰੈਸ਼ੋਲਡ। The ban initially prevented privately held corporations or entities from purchasing residential property if a non-Canadian owned 3% or more. That threshold has now been increased to 10%. ਵੀ ਜੇ ਤੁਹਾਡਾ 10% ਤੱਕ ਸ਼ੇਅਰ ਹੈਗਾ ਤੇ ਅਸੀਂ ਤੁਹਾਨੂੰ ਉਸ ਵੇਲੇ ਜਿਹੜਾ ਇਹਨੂੰ ਐਡ ਕਰਾਂਗੇ। ਠੀਕ ਹੈ, ਇਹ ਜਿਹੜੀਆਂ ਗੱਲਾਂ ਨੇ ਇਹ ਆਪਣੀਆਂ ਨੋਟ ਰੱਖਣ ਵਾਲੀ ਗੱਲ ਹੈ ਕਿ these are new changes that are coming up. ਗੁਰਲੀਨ ਜੀ ਸਾਡੇ ਨਾਲ ਜੁੜ ਚੁੱਕੇ ਆ, ਅਸੀਂ ਬੜੀ ਜਲਦੀ ਉਹਨਾਂ ਨੂੰ ਸਕਰੀਨ ਤੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਉਹਨਾਂ ਨੇ ਬੜੀ ਜ਼ਰੂਰੀ ਗੱਲ ਤੁਹਾਡੇ ਨਾਲ ਕਰਨੀ ਆ। ਤੇ ਹੁਣ ਗੱਲ ਇਹ ਹੈ ਕਿ ਦ ਬੈਨ ਇਨੀਸ਼ੀਅਲੀ ਪ੍ਰੀਵੈਂਟਡ ਪ੍ਰਾਈਵੇਟਲੀ ਹੈਲਡ ਕਾਰਪੋਰੇਸ਼ਨ ਔਰ ਐਂਟੀਟੀਜ਼ ਜਿਹਦੇ 'ਚ ਕਿ ਨਾਨ ਕੈਨੇਡੀਅਨ ਦਾ 3% ਸ਼ੇਅਰ ਸੀਗਾ, ਹੁਣ ਇਹਨਾਂ ਨੇ ਉਹਨੂੰ 10% ਦੇ ਉੱਤੇ ਟ੍ਰਾਂਸਫਰ ਕਰ ਦਿੱਤਾ। ਸੋ ਇਹਦਾ ਮਤਲਬ ਇਹ ਹੈ ਕਿ 3% ਥ੍ਰੈਸ਼ਹੋਲਡ ਜਿਹੜਾ ਉਹ ਕਹਿੰਦੇ ਜੀ ਇਟ ਵਾਜ਼ ਟੂ ਰਿਸਟ੍ਰਿਕਟਿਵ ਐਂਡ ਇਟ ਵੁੱਡ ਹਿੰਡਰ ਦ ਡਿਵੈਲਪਮੈਂਟ ਆਫ ਨਿਊ ਹਾਊਸਿੰਗ। ਇਸ ਤੋਂ ਪਹਿਲਾਂ ਕਿ ਆਪਾਂ ਇਹਨਾਂ ਬਾਰੇ ਗੱਲ ਕਰੀਏ, ਜਿਹੜਾ ਸਾਡੇ ਬ੍ਰੌਡਕਾਸਟ ਦਾ ਮੇਨ ਟਾਈਟਲ ਆ ਕਿ ਵਟਸ ਐਕਸਪ੍ਰੈਸ ਐਂਟਰੀ ਵੀਜ਼ਾ, ਵਟਸ ਨਿਊ ਇਨ ਇਟ, ਉਹਦੇ ਬਾਰੇ ਅਸੀਂ ਗੱਲ ਕਰਾਂਗੇ। ਗੁਰਲੀਨ ਔਜਲਾ ਜੀ ਨੂੰ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਗੁਰਲੀਨ ਜੀ, ਵੈਲਕਮ ਟੂ ਦਾ ਸ਼ੋ। Thank you so much, Mr. Paul Cheema ji. How are you doing today? ਲਾਈਫ ਇਜ਼ ਵੈਰੀ ਗੁੱਡ ਜੀ। ਅੱਜ ਸਵੇਰੇ ਨਿਊਜ਼ ਚੱਲ ਰਹੀ ਸੀ ਕਿ 700 ਬੰਦੇ ਨੇ ਪ੍ਰੋਟੈਸਟ ਕਰਨਾ ਸ਼ੁਰੂ ਕੀਤਾ ਤੇ ਉਹਦੇ 'ਚ ਮੈਂ ਦੇਖ ਰਿਹਾ ਸੀਗਾ ਕੁਛ ਤੇ ਬੰਦੇ ਇੱਦਾਂ, ਇੱਕ ਲੜਕੀ ਦੀ ਮੈਂ ਵੀਡੀਓ ਸੁਣ ਰਿਹਾ ਸੀਗਾ, ਉਹਦੇ ਪ੍ਰਟੈਂਡ ਇੱਦਾਂ ਕਰਦੀ ਸੀ ਜਿਵੇਂ ਜੰਮੀ ਪਲੀ ਇੱਥੇ ਹੁੰਦੀ ਹੈ, ਐਕਸੈਂਟ ਹੀ ਸਾਰਾ ਉਹਦਾ ਕੈਨੇਡੀਅਨ ਬਣਾਇਆ। ਉਹ ਇਟ ਇਜ਼ ਵੈਰੀ ਬੜਾ ਹਾਰਡ ਹੋ ਗਿਆ ਹੈ, ਅਸੀਂ ਕਿੱਥੇ ਕੰਮ ਕਰਾਂਗੇ ਸਾਨੂੰ। ਮੈਂ ਕਿਹਾ ਕਮਾਲ ਦੀ ਗੱਲ, ਸਾਨੂੰ ਇੱਥੇ ਇੰਨੇ ਸਾਲ ਹੋ ਗਏ, ਸਾਡਾ ਤਾਂ ਨਹੀਂ ਪੰਜਾਬੀ ਐਕਸੈਂਟ ਚੇਂਜ ਹੋਇਆ ਤੇ ਇਹ ਬੱਚੇ ਹਲੇ ਸਾਲ ਵੀ ਨਹੀਂ ਹੋਏ ਇੱਥੇ ਆਏ, 3 ਸਾਲ ਵੀ ਨਹੀਂ ਹੋਏ ਤੇ ਇਹਦੀ ਲੈਂਗੁਏਜ ਚੇਂਜ ਹੋਈ ਪਈ। Ji, definitely. Well, it is very true. As will express entry the which changes we are yani, but let me tell you, it's a positive change. Very good. As will in the month of March, we got 3 back-to-back draws. So for few months, we have seen a pause in the draws. So when the recent draw aaya hega, that is for 481.
which is not too low, but still it is reasonable for them to keep that cutoff to maintain the integrity of the program. ਅੱਛਾ ਜੀ ਜੀ ਸੋ ਇਹਦੇ ਵਿੱਚ ਜਿਹੜੀ ਇਹ ਰੀਸੈਂਟ ਡਰਾ ਆਇਆ ਹੈਗਾ ਇਹਦੇ ਵਿੱਚ ਕੈਨੇਡੀਅਨ ਐਕਸਪੀਰੀਅੰਸ ਕਲਾਸ federal skilled trade and even federal skilled workers. So just to add on, last time ਜਿਹੜੇ ਪਹਿਲਾਂ draws ਆ ਰਹੇ ਸੀ and federal skilled worker program was on a pause for quite some time. ਅੱਛਾ ਜੀ ਜੀ so that is a good news for everybody. ਵੈਰੀ So ਗੁੱਡ keep your express entry profiles ready. ਅੱਛਾ ਜੀ ਹੋਰ ਇਹਦੇ ਚ ਓਕੇ ਠੀਕ ਹੈ ਸੋ ਐਕਸਪ੍ਰੈਸ ਐਂਟਰੀ ਜਿਹੜੇ ਇੱਥੇ ਬੰਦੇ ਹੈਗੇ ਆ ਉਹ ਵੀ ਅਪਲਾਈ ਕਰ ਸਕਦੇ ਆ ਨਾ ਹਾਂਜੀ ਸੋ ਐਕਸਪ੍ਰੈਸ ਐਂਟਰੀ ਦੇ ਵਿੱਚ ਕੈਟਾਗਰੀਜ਼ ਅਲੱਗ-ਅਲੱਗ ਜਿਵੇਂ ਪਹਿਲਾਂ ਕੀ ਹੁੰਦਾ ਸੀ ਬੈਕ ਇਨ ਦ ਡੇਜ਼ ਬਿਫੋਰ 2015 ਕੈਨੇਡੀਅਨ ਐਕਸਪੀਰੀਅੰਸ ਕਲਾਸ ਦਾ there was no draw system, but normally what used to happen is like you have to apply your ਇੱਕ ਨਾਰਮਲ ਜੇ ਤੁਸੀਂ ਪੇਪਰ ਬੇਸਡ ਐਪਲੀਕੇਸ਼ਨ ਵੀ ਕਰਦੇ ਹੋ that was in different categories. So ਹੁਣ ਉਹਨਾਂ ਨੇ ਇੱਕ ਕਾਮਨ ਪਲੇਟਫਾਰਮ ਆ ਜਿਹਨੂੰ we call it express entry. ਉਹਦੇ ਵਿੱਚ ਕੀ ਹੈ ਕਿ you have to create your profile and if you get an ITA invitation to apply technically ਉਸ ਤੋਂ ਬਾਅਦ ਤੁਸੀਂ ਸਿਰਫ there would be a medical request, could be a request for additional documents, and then you're all good to go. And the final ਜਿਹੜਾ ਇਹਦਾ step ਆ you will receive a COPR, confirmation of ਮੇਰੇ ਲਈ ਇਹ permanent ਬੜੀ residence. ਫ੍ਰੈਂਚ ਲੈਂਗੁਏਜ ਹੈ ਜੀ ਮੇਰੇ ਲਈ ਕਿਉਂਕਿ ਜਦੋਂ ਅਸੀਂ ਐਸੀ ਸਿਸਟਮ ਟੋਟਲੀ ਡਿਫਰੈਂਟ ਸੀਗਾ ਉਦੋਂ 62 ਨੰਬਰ ਚਾਹੀਦੇ ਸੀਗੇ ਪਤਾ ਨਹੀਂ ਕਿੱਦਾਂ ਅਸੈਸ ਕਰਦੇ 2 ਨੰਬਰ ਇਹਦੇ 4 ਨੰਬਰ ਇਹਦੇ 5 ਹਾਂਜੀ ਉਹਦੇ ਥਰੂ ਸਾਨੂੰ ਹਿਸਾਬ ਸੀਗਾ ਹੁਣ ਜਿਵੇਂ ਤੁਸੀਂ ਕਿਹਾ ਕਿ ਜੀ ਜਿਹੜਾ ਡਰਾ ਹੋਇਆ 481 ਆਇਆ ਫॉर ਮੀ ਆਈ ਡੋਨਟ ਨੋ ਵਾਟ ਇਜ਼ 481 ਕੋਈ ਸਕੋਰ ਐਲੋਕੇਟ ਕੀਤਾ ਗਿਆ ਕਿ ਕੀ ਬੇਸਿਸ ਕੀ ਇਜ਼ ਇਟ ਆਲਸੋ ਸੋ ਸਕੋਰਿੰਗ ਸਿਸਟਮ ਡਿਫਰੈਂਟ ਹੋ ਗਿਆ ਹਾਂਜੀ ਨਹੀਂ ਦੇਖੋ ਫੈਡਰਲ ਸਕਿਲਡ ਵਰਕਰ ਹਾਲੇ ਵੀ ਜਿਹੜਾ ਤੁਸੀਂ ਜਿਹੜੇ ਪ੍ਰੋਗਰਾਮ ਦੀ ਗੱਲ ਕੀਤੀ ਆ that is basically a federal skilled worker program. So federal skilled worker ਦੇ ਵਿੱਚ ਵੀ ਦੇਖੋ ਉਸ ਟਾਈਮ ਤੇ ਤੁਹਾਨੂੰ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਨਹੀਂ ਸੀ ਕ੍ਰੀਏਟ ਕਰਨੀ ਪਈ ਤੁਸੀਂ ਸਿਰਫ ਤੁਹਾਡੇ ਪੁਆਇੰਟਸ ਕੈਲਕੂਲੇਟ ਹੋਏ ਐਂਡ ਜੇ ਤੁਸੀਂ ਕਰੰਟ ਕਟ ਆਫ ਨੂੰ ਮੀਟ ਕਰਦੇ ਸੀ ਤੁਹਾਨੂੰ ਇਨਵੀਟੇਸ਼ਨ ਟੂ ਅਪਲਾਈ ਆ ਗਈ ਅੱਜ ਕੱਲ ਪੂਰਾ ਸਿਸਟਮ ਉਹਨਾਂ ਨੇ ਆਨਲਾਈਨ ਕਰ ਦਿੱਤਾ ਐਕਸਪ੍ਰੈਸ ਐਂਟਰੀ ਦੇ ਵਿੱਚ ਫੈਡਰਲ ਸਕਿਲਡ ਵਰਕਰ ਦਾ ਅਲੱਗ ਡਰਾ ਹੁੰਦਾ ਬੇਸਿਕਲੀ ਸੋ ਉਹ ਜਿਹੜਾ ਤੁਸੀਂ ਮੈਨੂੰ ਦੱਸ ਰਹੇ ਹੋ 62 that is what we are talking about ਕਿਉਂਕਿ 100 ਦੇ ਵਿੱਚੋਂ ਉਹ ਕ੍ਰਾਈਟੇਰੀਆ ਹੁੰਦਾ ਆ 100 ਪੁਆਇੰਟਸ ਉਹਨਾਂ ਨੇ ਐਲੋਕੇਟ ਕੀਤੇ ਹੁੰਦੇ ਆ ਔਰ ਉਹਦੇ ਵਿੱਚ ਐਜੂਕੇਸ਼ਨ ਦੇ ਐਕਸਪੀਰੀਅੰਸ ਦੇ ਪੁਆਇੰਟਸ ਐਂਡ ਉਹ ਥੋੜਾ ਆਈ ਵੁੱਡ ਸੇ ਕਿ ਉਹਦੇ ਵਿੱਚ ਇੱਕ ਚੀਜ਼ ਦਾ ਬੈਨੀਫਿਟ ਹੋ ਜਾਂਦਾ ਆ that is mainly for anybody who is based overseas ਪਰ ਜਿਹਦੇ ਕੋਲ ਇੱਥੋਂ ਦਾ ਐਕਸਪੀਰੀਅੰਸ ਆ ਜਿਹਦੀ ਹੁਣ ਅੱਜ ਜਿਹੜਾ ਡਰਾ ਆਇਆ ਹੈਗਾ ਆ ਮਾਰਚ 29th ਦਾ that is basically for express entry candidates but CEC class ਜਿਹਦੇ ਵਿੱਚ ਮਤਲਬ ਫੈਡਰਲ ਸਕਿਲ ਟ੍ਰੇਡ ਨੂੰ ਵੀ ਆਉਂਦੀ ਹੈ ਸੋ CEC ਦੇ ਵਿੱਚ ਕੀ ਹੋਇਆ ਕਿ the normal cutoff ਜਿਵੇਂ ਆਪਾਂ ਸਾਨੂੰ ਸਾਰਿਆਂ ਨੂੰ ਪਤਾ TR to PR ਪ੍ਰੋਗਰਾਮ ਵੀ ਆਇਆ ਜਿਹਦੇ ਵਿੱਚ 75 points ਦਾ cutoff ਵੀ ਆਇਆ and you won't believe there was nobody who was left behind and that was during the COVID. So allocation ਇਹਦੀ basically ਇਹ ਹੁੰਦੀ ਆ ਤੁਹਾਨੂੰ education ਦੇ age ਦੇ experience ਦੇ points ਮਿਲਦੇ ਆ and just letting you know ਜਿਹੜਾ max experience count ਹੁੰਦਾ ਆ ਉਹ 3 years ਦਾ ਹੁੰਦਾ ਆ over ਜਿਹੜਾ ਤੁਹਾਡਾ Canadian experience nahi hai, non-Canadian experience. But within Canada, definitely because you would have 3 years of your work permit for PGWPs and for the rest as well. Depending on ਉਹਨਾਂ ਦੇ ਕੋਲ work permit ਦਾ time ਕਿੰਨਾ ਹੈਗਾ. And ਇਹਦੇ ਵਿੱਚ main ਜਿਹੜਾ express entry, I would say it would revolve around language. ਦੇਖੋ ਉੱਥੇ ਗੱਲ ਆ ਜਾਂਦੀ ਆ if you're able to score 778. ਤੁਹਾਡਾ ਐਕਸਪ੍ਰੈਸ ਐਂਟਰੀ ਦਾ ਜਿਹੜਾ CRS ਕੈਲਕੂਲੇਟਰ ਦਾ when you calculate your score it will be much higher. ਓਕੇ ਤਾਂ ਉਹੀ ਸਕੋਰ ਜਿਹੜਾ ਬੇਸਿਸ ਹੈ ਕਿ ਮਿਨੀਮਮ ਨੰਬਰ ਕੀ ਹੈਗਾ ਤੁਹਾਡਾ ਜੀ ਇੱਕ ਹੋਰ ਪ੍ਰੋਗਰਾਮ ਲਾਂਚ ਹੋਇਆ ਹੈ that is EMPP, Economic Mobility Pilot Program,
And ਅੱਛਾ this is basically, I think, it was in news. Mr. Sean Fraser, our immigration minister, was supposed to make an announcement, which he did last week. And ਅੱਛਾ everybody, literally every consultant was expecting, yeah, everybody who was, in the boat was expecting key probably this could be another TR to PR program. ਹੂੰ But this program was launched to help refugees and skilled workers. So basically, a program they which what they have done is like they have associated themselves like EMP has EMP they which basically when you sort of look into the basis. So IRCC ne seven designated NGOs bana ਦਿੱਤੀਆਂ ਨੇ. So ਹੂੰ if you are part of that NGO, basically ਤੁਹਾਡੀ profile ਉਹਨਾਂ ਕੋਲ ਹੈਗੀ ਹੈ and they are aware that you are a refugee. So ਹਾਂਜੀ ਉਸ case ਦੇ ਵਿੱਚ ਕੀ ਆ ਕਿ they are trying to cater shortage of Canadian labor shortage via EMPP by connecting ਹੂੰ employers to to displaced workers and refugee claimants, not refugee claimants but refugees, I would say, ਕਿਉਂਕਿ ਉਹਨਾਂ ਨੇ ਹਾਲੇ refugee ਦਾ claim ਨਹੀਂ ਨਾ ਕੀਤਾ. And this pathway is basically ਕਿ ਇਹਦੇ ਨਾਲ ਕੀ ਹੁੰਦਾ ਹੈ ਕਿ they are being supported with direct nomination. And just to add on, Canadian government ਨੇ ਇੱਕ loan programs ਵੀ launch ਕੀਤੇ ਆ to help uh, basically such people ਜਿਵੇਂ ਹੁਣ ਕੋਈ somebody who is into such a critical condition ਜੀ would not be able to pay their fees. Especially ਜਿਵੇਂ I think this program was basically to help people from Ukraine, Syria, because they are ਹੂੰ already they're into the war torn countries. And ਇਹਦਾ benefit ਉਹੀ ਲੈ ਸਕਦੇ ਨੇ ਜਿਨ੍ਹਾਂ ਦੀਆਂ situation actually ਇਦਾਂ ਦੀਆਂ ਆ ਕਿ they are skilled enough, but kyunki at this point of time they don't have sufficient funds ਜੀ ya una de kole skills hone de bawajood bhi they are not able to immigrate. So government has this program was specifically launched to help skilled workers, but with the fear of persecution ya koi displaced workers. ਬਹੁਤ ਚੰਗੀ ਗੱਲ ਹੈ ਜੀ। ਇਹ ਤਾਂ ਬੜੀਆਂ ਵਧੀਆ ਖਬਰਾਂ ਨੇ ਸਾਰਿਆਂ ਵਾਸਤੇ। ਮੇਰੇ ਖਿਆਲ ਲੋਕਾਂ ਨੂੰ ਬੜਾ ਫਾਇਦਾ ਹੋਊਗਾ। ਤੇ ਅਸੀਂ ਫੇਰ ਕਹਿਣਾ ਚਾਹਾਂਗੇ ਜਿਹੜੇ ਸਟੂਡੈਂਟਸ ਜਿਨ੍ਹਾਂ ਨੂੰ ਇਸ ਵਕਤ ਡੈਪੋਟੇਸ਼ਨ ਦਾ ਜਿਹੜਾ ਡਰ ਖਾਈ ਜਾ ਰਿਹਾ, ਉਹਨਾਂ ਦੀ ਨੀਂਦ ਉੱਡੀ ਪਈ ਹੈ, ਗੁਰਲੀਨ ਔਜਲਾ ਜੀ ਨੂੰ ਆਪਣਾ ਜਾ ਕੇ ਕਾਲ ਕਰ ਲੈਣ। ਨੰਬਰ ਅਸੀਂ ਬਾਰ-ਬਾਰ ਸਕਰੀਨ ਦੇ ਉੱਤੇ ਤੁਹਾਨੂੰ ਤੁਹਾਡੇ ਅੱਗੇ ਪੇਸ਼ ਕਰਦੇ ਰਹਿਣਾ। 2 ਨੰਬਰ ਹੈ ਜੀ। ਤੁਸੀਂ ਇੱਕ ਸਸਕੈਚੁਅਨ ਤੋਂ ਜੇ ਕਿਸੇ ਨੇ ਕਾਲ ਕਰਨਾ ਤੇ ਉਹਨਾਂ ਲਈ ਵੀ ਲੋਕਲ ਕਾਲ ਹੀ ਜਾਣੀ ਹੈ। ਵੈਸੇ ਅੱਜ ਕੱਲ੍ਹ ਤਾਂ ਕੈਨੇਡਾ ਵਾਈਡ ਕਾਲਿੰਗ ਚੱਲਦੀ ਹੈ, ਕੋਈ ਦਿੱਕਤ ਨਹੀਂ ਗੀ। 6474658894 6399981992 ਤੁਹਾਡੇ ਵਾਸਤੇ ਇਹਨਾਂ 2 ਨੰਬਰ ਹੋਲਡ ਕਰਕੇ ਰੱਖੇ ਹੋਏ ਆ। ਇਹ ਤਾਂ ਨੰਬਰ ਇੱਕ ਨਾਲ ਵੀ ਕੰਮ ਸਰ ਜਾਣਾ, ਪਰ ਇੱਦਾਂ ਨਾ ਕਈਆਂ ਕੋਲ ਨੰਬਰ ਪੁਰਾਣਾ ਤੇ ਉਹ ਵੀ ਚੇਂਜ ਨਹੀਂ ਕਰ ਸਕਦਾ ਬੰਦਾ, ਕਹਿੰਦਾ ਯਾਰ ਇਹ ਵੀ ਨਾਲ ਖਿੱਚੀ ਜਾ। ਆ ਮੇਰੇ ਕੋਲ ਇੱਕ ਫੋਨ ਪਿਆ ਗੁਰਲੀਨ ਜੀ, ਮੈਂ ਕਦੇ ਨਹੀਂ ਇਹਨੂੰ ਨਾਲ ਲੈ ਕੇ ਜਾਂਦਾ। ਇਹ ਲਾਈਵ ਨੰਬਰ ਆ, ਇੱਥੇ ਹੀ ਪਿਆ ਫਜ਼ੂਲ 'ਚ ਹਰ ਮਹੀਨੇ ਦੇ $70-80 ਪੇ ਕਰੀ ਜਾਈਦੇ ਆ। ਮੈਂ ਕਈ ਵਾਰੀ ਸੋਚਦਾ ਇਹਨੂੰ ਕੱਟਦੇ ਆ, ਪਰ ਕਈਆਂ ਕੋਲ ਸਿਰਫ ਆਹੀ ਨੰਬਰ ਅਵੇਲੇਬਲ ਹੈ। That is true. Mera actually this number 19921 is basically मैं आज तो 4-5 साल पहला I had this number, and it's continuous because the continuity रखनी पै रही है because you lose your audience, you lose your leads. ਐਬਸੋਲਿਊਟਲੀ ਕਈ ਬੰਦਿਆਂ ਨੂੰ ਤੁਹਾਡੀ ਚਾਹੀਦੀ ਹੈ ਇਨਫੋਰਮੇਸ਼ਨ, ਤੇ ਉਸ ਕਰਕੇ ਦੇਖੋ। ਮੈਨੂੰ ਪਤਾ ਤੁਹਾਡੀ 9 ਵਜੇ ਅਪਾਇੰਟਮੈਂਟ ਹੈਗੀ ਹੈ, ਯੂ ਆਰ ਐਕਸਟ੍ਰੀਮਲੀ ਟਾਈਡ ਅਪ, ਤੇ ਜੇ ਤੁਸੀਂ ਰੁਕਣਾ ਚਾਹੋ ਜੀ ਸਦਕੇ ਰੁਕੋ, ਹੋਰ ਗੱਲ ਕਰੋ, ਸਾਨੂੰ ਚੰਗਾ ਲੱਗਦਾ। ਤੁਹਾਨੂੰ ਫੜਨਾ ਹੀ ਬੜਾ ਮੁਸ਼ਕਿਲ ਹੋ ਜਾਂਦਾ। ਕੱਲ ਤੋਂ ਤੁਹਾਡੇ ਲਈ ਅਗਲੀ ਫਰਾਈਡੇ ਤੁਹਾਡੇ ਲਈ ਪ੍ਰੋਗਰਾਮ 8 ਵਜੇ ਦਾ ਕਹਿ ਦਿਆ ਕਰਨਾ ਤੁਹਾਨੂੰ। Hanji, that's fine. Kyunki I think probably if the client would not show up on time, we can always continue. But Very depending, so 5 to 10 minutes until 9:10 we can continue. Very good. So, Hanji. ਇਹ ਜਿਹੜਾ ਲੋਨ ਪ੍ਰੋਗਰਾਮ ਹੈ ਤੁਸੀਂ ਕਹਿੰਦੇ ਕਿ ਅਸਿਸਟ ਕਰਦੇ ਆ ਫਾਈਨੈਂਸ਼ਲੀ ਜਿਨ੍ਹਾਂ ਨੂੰ ਚੈਲੰਜਸ ਹੁੰਦੇ ਆ? Gee, this is just for EMPP, so it's not like Mr. Sean Fraser is that lenient that everybody is being provided with that privilege. It's just for the displaced workers. That's what they have mentioned on the website as well. But
this is all about implementation. They have already, they have launched this program in 2018. So it was in two phases. So 2018, ਦੇ ਵਿੱਚ ਤਾਂ, this was all about research. So they were doing all the research. And I think after a few years of, research and back end work, they have ਜੀ finally launched the program, and it will definitely, benefit, I think, Ukrainians and Syrians, because war-torn countries ne. And imagine how many, it's a saying that Ukrainians, they're very good with the IT cell. So ਅੱਜ ਦੀ current market ਦੀ need ਵੀ ਹੈ, ਜਿਵੇਂ nurses ਹੋ ਗਈਆਂ, long term health care workers ਹੋ ਗਏ, personal ਜੀ care workers ਹੋ ਗਏ, people in IT. So they can cater labor shortage at this point, ਕਿਉਂਕਿ Canadian market ਦੇ ਵਿੱਚ ਤੁਹਾਨੂੰ ਪਤਾ it's never ending labor shortage. ਜੀ ਬਿਲਕੁਲ ਸਹੀ ਗੱਲ ਹੈ। ਸਾਨੂੰ ਤਾਂ ਲੇਬਰ ਚਾਹੀਦੀ ਹੈ ਵੈਸੇ ਜਿੰਨੀ ਸਾਡੇ ਕੋਲ ਆ ਜਾਏ, ਕਿਉਂਕਿ ਕਹਿੰਦੇ ਕਿ 2030 ਤੱਕ ਤੇ ਇੱਥੇ ਜਿੰਨੀ ਵੀ ਲੇਬਰ ਹੋਣੀ ਆ ਸਾਰੀ ਇਮੀਗ੍ਰੈਂਟ ਲੇਬਰ ਹੀ ਹੋਣੀ ਹੈ। ਮੈਨੂੰ ਲੱਗਦਾ ਇਹ ਜਿਹੜਾ ਸਾਈਕਲ ਹੈ ਨਾ, ਇਹ ਦੁਬਾਰਾ ਸ਼ੁਰੂ ਹੋਣ ਲੱਗਾ, ਕਿਉਂਕਿ ਕਿਸੇ ਪੁਆਇੰਟ 'ਤੇ ਜਦੋਂ ਪੁਰਾਣੇ ਲੋਕ ਇੱਥੇ ਆਏ ਉਦੋਂ ਵੀ ਇਹਨਾਂ ਨੇ ਹੀ ਕੰਮ ਸ਼ੁਰੂ ਕੀਤੇ। ਹੁਣ ਇਹ ਥੱਕ ਗਏ ਆ, ਬੁੱਢੇ ਹੋ ਗਏ ਆ, ਰਿਟਾਇਰ ਹੋ ਗਿਆ, ਨਹੀਂ ਕਰਨਾ ਚਾਹੁੰਦੇ। ਹੁਣ ਨਵੀਂ ਪੀੜ੍ਹੀ ਆ ਰਹੀ ਹੈ, ਉਹ ਇਹਨਾਂ ਨੂੰ ਰਿਪਲੇਸ ਕਰੂਗੀ ਹੌਲੀ ਹੌਲੀ, ਪੂਰੇ ਚੱਕਰ ਨੂੰ ਦੁਬਾਰਾ ਚਲਾਇਆ ਜਾਊਗਾ। ਅਤੇ ਜਿਹੜੇ ਤੁਸੀਂ ਦੱਸਿਆ ਸੀਗਾ ਇਕੋਨੋਮਿਕ ਮੋਬਿਲਿਟੀ, ਜਿਹੜਾ ਤੁਹਾਡਾ ਪਾਇਲਟ ਪ੍ਰੋਜੈਕਟ ਹੈਗਾ, ਪਾਥਵੇ ਪਾਇਲਟ, ਇਹਦੇ 'ਚ ਐਲੀਜੀਬਿਲਿਟੀ ਤੁਸੀਂ ਦੱਸੀ ਰਿਫਿਊਜੀਜ਼ ਹੋਣੇ ਚਾਹੀਦੇ ਬੰਦੇ। जी, so देखो, actually this is something very interesting. उन्होंने particularly mentioned IRCC ਦੀ website ਤੇ update ਵੀ ਜਿਹੜੀ ਆਈ ਆ, it particularly says displaced workers and refugees. So ਹੁਣ ਉਹ ਕੈਟੇਗਰੀ ਨੂੰ elaborate ਕਰਦੇ ਆ ਜਾਂ ਕੁਝ ਉਹਦੇ ਵਿੱਚ changes ਕਰਦੇ ਨੇ, but this program is specifically for that category only. Anybody who is even in India too, right? ਜਿਹੜਾ fear of persecution ਜੇ ਤੁਹਾਡਾ genuine ਆ, if supposedly I would suggest that you connect with those NGOs that are being mentioned. 7 names ਹੈਗੇ ਨੇ. I can just share it on the screen if needed. So ਅਸੀਂ ਉਹ 7 NGOs now, if they are able to connect, they are still ਉਹਨਾਂ ਨੂੰ ਕੀ ਫਾਇਦਾ ਹੈ ਕਿ ਕਿਉਂਕਿ ਉਹਨਾਂ ਦੀਆਂ ਪ੍ਰੋਫਾਈਲਸ ਫਿਰ ਕਿਉਂਕਿ ਉਹੀ 7 designated NGOs ਹੈਗੀਆਂ ਨੇ. So what we can do is, like, I can assist audience with that part. So jada getting connected, because definitely anybody who is into a into such situation would not have English as a first language, first of all. So connecting is definitely being very tough. So I can help them with that part. Secondly, jada main dasya ki pura program jada hai ek hisab na government funding ta nahi aapa kavange, but their government is helping them to get the loans and to make the payments. Even kuch waivers we have any fees they jehdi application fees are, that's being waived off too. But same time they express entry is back to the basics. This is a good news as well. Main tan dasya ki tin back to back draws aane is a big news, kyunki pichle I would say at least 6 months though we have not seen a draw consecutive. So government ਜਿਹੜੀ ਹੈ ਉਹ ਜਿਹੜਾ 500 ਦਾ ਟੀਚਾ ਹੈਗਾ ਕਿ ਅਸੀਂ 500 ਬੰਦੇ ਲੈ ਕੇ ਆਉਣੇ ਆ, ਉਹਦੇ ਪਿੱਛੇ ਫਿਰ ਸੀਰੀਅਸਲੀ ਕੰਮ ਕਰ ਰਹੀ ਹੈ। ਜੀ especially with the backlog, I'll tell you, ਕਿਉਂਕਿ ਜਿਸ ਹਿਸਾਬ ਨਾਲ tier 2 PR ਆਇਆ 2020 ਦੇ ਵਿੱਚ, ਉਸ ਤੋਂ ਬਾਅਦ ਵੀ there were so many changes in the program, they were not able to clear the backlog. ਹੁਣ ਤੁਸੀਂ ਇਹ ਦੇਖੋ ਉਹਨਾਂ years ਦੇ ਵਿੱਚ ਜਿੰਨਾ ਟਾਈਮ ਲੱਗਾ spousal sponsorship applications ਨੂੰ, ਇੱਕ spousal sponsorship application 6 ਤੋਂ 8 ਮਹੀਨਿਆਂ ਦੇ ਵਿੱਚ process ਹੋਣੀ ਚਾਹੀਦੀ ਆ, ਪਰ ਉਸ timeline ਦੇ ਵਿੱਚ ਉਸ particular years ਦੇ ਵਿੱਚ it was taking at least 12 to 16 months and more than that. As a matter of fact, one of my client, it took him like 2 years. 2 years to baad, matlab, the process was initiated in 2020. Wow. So finally the spouse got the spousal matlab ਉਹਨਾਂ ਨੂੰ COPR ਆਈ ਆ ਕਰੀਬਨ in 2022. So it took them around 2 years. ਬੜਾ ਮੁਸ਼ਕਿਲ ਹੈ ਜੀ ਇੰਨੀ ਵੇਟ ਕਰਨੀ। ਬੈਕਲੌਗ ਬਹੁਤ ਸੀ IRCC ਕੋਲ। ਬੈਕਲੌਗ ਬਹੁਤ ਹੈ। ਜਦੋਂ ਅਸੀਂ ਅਪਲਾਈ ਕੀਤਾ ਸੀਗਾ ਅਰਾਊਂਡ 1999 or 1998, ਮੇਰੇ ਖਿਆਲ ਉਸ ਤੋਂ ਪਹਿਲਾਂ ਹੀ ਕੀਤਾ ਹੋਣਾ,
ਸਾਨੂੰ 4 ਸਾਲ ਲੱਗੇ ਸੀ ਵੀਜ਼ਾ ਲੈਣ, ਤੇ ਆਈ ਟੋਟਲੀ ਫੋਰਗਾਟ ਕਿ ਮੈਂ ਇਮੀਗ੍ਰੇਸ਼ਨ ਅਪਲਾਈ ਕੀਤੀ। ਮੈਂ ਸਾਲ ਕੁ ਪਹਿਲਾਂ ਹੀ ਉੱਥੇ ਮਕਾਨ ਲਿਆ ਸੀਗਾ, ਤੇ ਮਕਾਨ ਚਲੇ 6 ਮਹੀਨੇ ਕਿ 8 ਮਹੀਨੇ ਵੀ ਨਹੀਂ ਸੀ ਹੋਏ ਜਦੋਂ ਸਾਨੂੰ ਲੈਟਰ ਆ ਗਏ ਤੁਹਾਡੀ ਐਪਲੀਕੇਸ਼ਨ ਜਿਹੜੀ ਹੈ ਐਕਸੈਪਟ ਹੋ ਗਈ ਤੇ ਤੁਸੀਂ ਬਸ ਸਮਾਨ ਇਕੱਠਾ ਕਰ ਲਓ। ਤੋ ਉਦੋਂ ਯਾਦ ਆਇਆ ਕਿ ਯਾਰ ਪਤਾ ਅਪਲਾਈ ਕੀਤਾ ਸੀ, ਮਕਾਨ ਕਾਹਨੂੰ ਖਰੀਦਣਾ ਸੀ। I know. ਟੋਟਲੀ ਲਾਸਟ ਹੋਪ ਕਿ ਯਾਰ ਗੱਲ ਬਣਨੀ ਕਿ ਨਹੀਂ ਬਣਨੀ, ਉਹਨੂੰ ਛੱਡ ਦਿੱਤਾ ਸੀਗਾ, ਬਿਲਕੁਲ ਹੀ ਛੱਡ ਦਿੱਤਾ ਸੀਗਾ। ਤੋ ਇਸ ਕਰਕੇ ਹੁਣ ਜਿਹੜਾ ਬੈਕਲੌਗ ਹੈ, ਪਰ ਮੁਸ਼ਕਲ ਬੜਾ ਹੁੰਦਾ ਵੇਟ ਕਰਨਾ, ਕਿ ਤੁਹਾਡੀ ਲਾਈਫ ਜਿਹੜੀ ਹੈ ਬੜੀ ਡਿਸਟਰਬ ਹੋ ਜਾਂਦੀ, ਤੁਹਾਡਾ ਦਿਲ ਨਹੀਂ ਲੱਗਦਾ ਉੱਥੇ ਕੰਮ ਕਰਨ ਨੂੰ। ਤੁਹਾਨੂੰ ਪਤਾ ਮੈਂ ਤਾਂ ਚਲੇ ਹੀ ਜਾਣਾ ਯਾਰ, ਚਲੇ ਹੀ ਜਾਣਾ, ਜਦ ਤੱਕ ਤੁਹਾਡੇ ਉੱਤੇ ਨੈਗੇਟਿਵ ਸਟੈਂਪ ਨਹੀਂ ਠੋਕੀ ਜਾਂਦੀ ਕਿ ਨਹੀਂ ਬੰਦੇ ਨੇ ਜਾਣਾ ਨਹੀਂਗਾ। ਕਿਉਂਕਿ ਐਡਮਿਸਿਬਿਲਿਟੀ ਕ੍ਰਾਈਟੇਰੀਆ ਵੀ ਇਹਨਾਂ ਦਾ ਹੈਗਾ, ਹਰ ਇੱਕ ਨੂੰ ਹਰ ਇੱਕ ਪ੍ਰੋਗਰਾਮ ਅੰਡਰ ਲੈ ਕੇ ਵੀ ਨਹੀਂ ਆਉਂਦੇ। ਮੈਨੂੰ ਪਤਾ ਕਿ ਜੇ ਕਿਸੇ ਨੂੰ ਡਰੰਕ ਡਰਾਈਵਿੰਗ ਵਗੈਰਾ ਹੋਏ ਤੇ ਚਾਰਜ ਹੋਇਆ ਹੋਏ ਇਹਨਾਂ ਨੂੰ ਪਤਾ ਲੱਗ ਜਾਏ, ਪਰ ਪਤਾ ਨਹੀਂ ਇਹਨਾਂ ਨੂੰ ਪਤਾ ਕਿੱਦਾਂ ਲੱਗਦਾ ਕਿ ਆਪਣੇ ਦੇਸ਼ 'ਚ ਡਰੰਕ ਚਾਰਜ ਹੋਇਆ ਕਿ ਨਹੀਂ ਹੋਇਆ, ਤੇ ਉਹਨੂੰ ਵੀ ਇਹ ਨਹੀਂ ਅਲਾਓ ਕਰਦੇ ਕੈਨੇਡਾ ਦੇ ਵਿੱਚ। ਇਹੋ ਜਿਹੀਆਂ ਨਿੱਕੀਆਂ ਗੱਲਾਂ ਕਰਕੇ ਵੀ ਮਤਲਬ ਇਹ ਤੁਹਾਡੀ ਐਪਲੀਕੇਸ਼ਨ ਰਿਫਿਊਜ਼ ਕਰ ਦਿੰਦੇ ਆ। ਸੋ ਲੋਕਾਂ ਨੂੰ ਮੈਂ ਕਹੂੰਗਾ ਕਿ ਧਿਆਨ ਰੱਖਿਆ ਕਰੋ, ਥੋੜ੍ਹਾ ਜਿਹਾ ਸ਼ਰਾਬ ਪੀ ਕੇ ਗੱਡੇ ਗੁੱਡੇ ਨਾ ਚਲਾਇਆ ਕਰੋ, ਭਾਵੇਂ ਜਿੱਥੇ ਮਰਜ਼ੀ ਰਹਿੰਦੇ ਹੋ, ਇਹ ਪਤੰਦਰ ਲੱਭ ਲੈਂਦੇ ਸਾਰਾ ਕੁਝ। ਜੀ ਜੀ ਜੀ, ਕਿਉਂਕਿ ਦੇਖਿਆ ਜਾਵੇ ਤੁਸੀਂ ਇੱਕ ਛੋਟੀ ਜਿਹੀ ਐਗਜ਼ਾਮਪਲ ਆ, ਜੇ ਯੂਐਸ ਦਾ ਤੁਸੀਂ ਕੋਈ ਕਦੇ ਬਾਰਡਰ ਕ੍ਰਾਸ ਕੀਤਾ ਆ ਐਂਡ ਹਾਂਜੀ ਤੁਸੀਂ ਈਵਨ ਫਲੈਗ ਪੋਲਿੰਗ ਕੀਤੀ ਆ, ਤੋ ਜਸਟ ਮੇਕ ਸ਼ੋਰ ਕਿ ਤੁਸੀਂ ਆਪਣੀ ਐਪਲੀਕੇਸ਼ਨ ਦੇ ਵਿੱਚ ਉਹ ਚੀਜ਼ਾਂ ਨੂੰ ਮੈਂਸ਼ਨ ਕਰੋ, ਕਿਉਂਕਿ ਯੂਐਸ ਦੇ ਨਾਲ ਕੈਨੇਡਾ ਬਾਰਡਰ ਸ਼ੇਅਰ ਕਰਦਾ ਆ ਐਂਡ ਦੇ ਸ਼ੇਅਰ ਪ੍ਰੀਟੀ ਮਚ ਐਵਰੀਥਿੰਗ। ਐਵਰੀ ਸੋ ਇਨਫੋਰਮੇਸ਼ਨ। ਯੈਸ, ਸੋ ਦੇਖੋ ਇਹ ਨਾਰਥ ਅਮਰੀਕਾ ਦੇ ਵਿੱਚ ਤਾਂ ਤੁਸੀਂ ਯੂ ਕੈਨ ਨਾਟ ਵਾਈਪ ਆਫ ਯੂਰ ਇਨਫੋ ਫਰੋਮ ਦ ਡਾਟਾਬੇਸ। ਸੋ ਅੱਛਾ ਇੱਕ ਵਾਰੀ ਤੁਹਾਡੀ UCI ਨੰਬਰ ਦੇ ਅੰਡਰ ਉਹ ਜੋ ਡਾਟਾਬੇਸ ਦੇ ਵਿੱਚ ਤੁਹਾਡੀਆਂ ਡਿਟੇਲਸ ਪੈਂਦੀਆਂ ਨੇ, we there were some applications, ਜਿਵੇਂ ਇੱਕ ਐਪਲੀਕੇਸ਼ਨ ਦੇ ਵਿੱਚ client got a misrepresentation ਕਿਉਂਕਿ US ਦੇ ਵਿੱਚ ਕਦੇ they applied for a visitor visa for states and for some reason ਜਾਂ ਤਾਂ ਕੰਸਲਟੈਂਟ ਨੇ ਉਸ ਚੀਜ਼ ਨੂੰ ਧਿਆਨ ਨਾਲ ਦੇਖਿਆ ਨਹੀਂ, or they never took it seriously। ਉਹਨਾਂ ਨੇ ਮੈਂਸ਼ਨ ਹੀ ਨਹੀਂ ਕੀਤਾ ਕਿ ਐਪਲੀਕੇਸ਼ਨ ਦੇ ਵਿੱਚ okay what basically the visa was denied, and I'm talking about open spousal sponsorship। ਜੀ ਤੇ ਜਦ ਉਹਨਾਂ ਨੇ ਓਪਨ ਸਪਾਊਸਲ ਦੀ ਐਪਲੀਕੇਸ਼ਨ ਲਾਈ, they were served with 5 years of ban। And so ਮੇਰੇ ਕੋਲ client came to me and she discussed the matter, and she, as a matter of fact, she was a provincial nominee at that point. So I told her, I said, like, there is no waiver to it. Either you serve the ban or you challenge them, but what would be the grounds for challenge? ਕਿਉਂਕਿ ਤੁਸੀਂ ਦੇਖੋ misrepresentation means withholding the information। ਜਦ ਜੀ ਤੁਸੀਂ withhold ਕਰੋਗੇ information and you expect a waiver, that's not even a possible, because it's a serious conviction। Same goes for driving under influence, DUI ਦੀ ਗੱਲ ਕਰੀਏ, especially ਅੱਜ ਕੱਲ੍ਹ ਮੈਂ ਕਾਫੀ ਨਿਊਜ਼ ਦੇ ਵਿੱਚ ਵੀ ਆ ਰਿਹਾ ਕਿ speeding ਕਰਨੀ, most of the kids, they are not aware of it, or probably ਉਹਨਾਂ ਨੂੰ ਗਾਈਡ ਨਹੀਂ ਕੀਤਾ ਜਾਂਦਾ। ਜੇ ਤੁਸੀਂ 70 ਦੇ ਜ਼ੋਨ ਦੇ ਵਿੱਚ 140 ਤੇ ਡਰਾਈਵ ਕਰ ਰਹੇ ਹੋ, then it's considered as a dangerous driving, and ਕੱਲਾ ਤੁਹਾਡਾ ਲਾਇਸੈਂਸ ਨਹੀਂ ਜਾਂਦਾ, ਤੁਹਾਡੀ PR ਨੂੰ ਵੀ ਉੱਥੇ ਉਨਾ ਹੀ ਖਤਰਾ ਹੈ। ਕਿਉਂਕਿ ਕੱਲ ਜਦੋਂ ਤੁਸੀਂ ਅਪਲਾਈ ਕਰਨਾ ਆ, ਜੇ ਤਾਂ ਤੁਹਾਡੀ PCC ਕਲੀਅਰ ਨਹੀਂ ਆ, it says that you were being charged, you have this conviction, ਤਾਂ ਫਿਰ ਉਹਦੇ ਵਿੱਚ ਇਟ ਇਜ਼ ਡੈਫੀਨੇਟਲੀ ਵੈਰੀ ਪ੍ਰੋਬਲਮੈਟਿਕ, ਕਿਉਂਕਿ ਤੁਹਾਨੂੰ ਆਪਣੀ PCC ਕਲੀਅਰ ਚਾਹੀਦੀ ਆ, ਆਪਣੀ ਹੋਮ ਕੰਟਰੀ ਤੋਂ ਵੀ ਤੇ ਕੈਨੇਡਾ ਤੋਂ ਵੀ। ਵੈਰੀ ਰਾਈਟ ਜੀ। ਮੈਂ ਆਪਣਾ ਮੇਰੇ ਕੋਲ ਨਾ ਕਿਸੇ ਜ਼ਮਾਨੇ 'ਚ ਇੱਕ ਕਾਰਡ ਹੁੰਦਾ ਸੀ, ਉਹਨੂੰ ਕਹਿੰਦੇ ਸੀ ਫਾਸਟ ਕਾਰਡ। ਜਦੋਂ ਮੈਂ ਟਰੱਕਿੰਗ ਸੀਗਾ ਤੇ ਅਸੀਂ ਫਾਸਟ ਕਾਰਡ ਥਰੂ ਅਸੀਂ ਚੈੱਕ ਆਊਟ ਕਰਦੇ ਸੀ ਬਾਰਡਰ ਦੇ ਉੱਤੇ। ਤੇ ਮੈਂ ਹੁਣ ਪਿੱਛੇ ਨੈਕਸਸ ਅਪਲਾਈ ਕਰਨ ਲੱਗਾ ਤਾਂ ਉਹਦੇ ਕੁਐਸਚਨ ਸੀਗਾ ਕਿ ਡਿਡ ਯੂ ਐਵਰ ਹੈਵ ਐਨੀ ਆਫ ਥੀਸ ਡਾਕੂਮੈਂਟਸ। ਉੱਥੇ ਨੈਕਸਸ ਦੇ ਉੱਤੇ ਫਾਸਟ ਕਾਰਡ ਵੀ ਲਿਖਿਆ। ਹੁਣ ਮੇਰੇ ਕੋਲ ਫਾਸਟ ਕਾਰਡ ਹੈਗਾ, ਪਰ ਉਹਦੀ ਪੂਰੀ ਡਿਟੇਲ ਨਹੀਂ ਮੈਨੂੰ ਯਾਦ ਜਿਹੜੀ ਉਹਨਾਂ ਨੇ ਮੰਗੀ ਕੀ ਹੈਗੀ ਹੈ। ਆਈ ਟਰਾਈ ਟੂ ਲੌਗ ਇਨ ਟੂ ਵੈਬਸਾਈਟ, ਉਹ ਵੈਬਸਾਈਟ ਵੀ ਸਾਰਾ ਚੇਂਜ ਹੋ ਗਿਆ। ਆਈ ਟਰਾਈ ਟੂ ਰੀਸੈਟ ਮਾਈ ਪਾਸਵਰਡ, ਮੈਨੂੰ ਕੋਈ ਨਹੀਂ ਪਤਾ ਕਿ ਕਿਹੜਾ ਅਕਾਊਂਟ ਸੀ, ਕਿਹੜੀ ਈਮੇਲ ਯੂਜ਼ ਕੀਤੀ ਸੀ। ਉਹਦੇ ਕਰਕੇ ਆਈ ਐਮ ਹੈਲਡ ਅਪ ਕਿ ਮੈਂ ਉਹਨੂੰ ਅਪਲਾਈ ਕਰਾਂ ਨੈਕਸਸ ਜਿਹੜੀ ਐਪਲੀਕੇਸ਼ਨ ਹੈਗੀ ਆ। ਮੈਨੂੰ ਲੱਗਦਾ ਕਿ ਮੈਨੂੰ ਉਹਨੂੰ ਕਾਲ ਕਰਕੇ ਕਹਿਣਾ ਪੈਣਾ ਕਿ ਮੇਰੇ ਕੋਲ ਹੈਗਾ, ਐਂਡ ਆਈ ਵਾਂਟ ਟੂ ਨੋ ਇਫ ਆਈ ਸ਼ੁੱਡ ਮੈਂਸ਼ਨ ਇਟ ਔਰ ਨਾਟ ਮੈਂਸ਼ਨ ਇਟ। ਹੋਇਆ ਕੀ ਕਿ ਜਦੋਂ ਮੈਂ ਇੰਟਰਨੈਟ 'ਤੇ ਨੈਕਸਸ ਦੀ ਸਰਚ ਕੀਤੀ ਤੇ ਮੈਨੂੰ ਇੱਥੇ ਮਿਸਿਸਾਗਾ ਦੀ ਕੋਈ ਕੰਪਨੀ ਟੱਕਰ ਆਈ।
I thought they are real Nexus people. ਉਹਨਾਂ ਨੇ ਮੈਨੂੰ ਹਫ਼ਤੇ ਦਾ ਟਾਈਮ ਦਿੱਤਾ, ਮੇਰੀ ਪੂਰੀ ਇੰਟਰਵਿਊ ਕੀਤੀ ਐਂਡ ਇਟ appeared very legit. ਜਦੋਂ ਉਹਨਾਂ ਨੇ ਮੈਨੂੰ ਕਿਹਾ ਕਿ ਵੀ ਇੱਕ ਬੰਦੇ ਦੀ ਫੀਸ ਜਿਹੜੀ ਆ $900 ਆ, ਜੇ 2 ਬੰਦੇ ਆ ਤਾਂ 1800 ਹੋ ਗਈ, ਫੈਮਿਲੀ ਦੇ ਇੰਨੇ ਰੇਟ ਆ, ਫਿਰ ਜੇ ਤੁਸੀਂ ਐਕਸਪੀਰੀਅਡ ਕਰਦੇ ਹੋ ਉਹਦਾ ਪ੍ਰਾਈਸ ਇਹ ਹੈ, ਜੇ ਤੁਸੀਂ ਰੈਗੂਲਰ ਤਾਂ ਉਹਦਾ ਪ੍ਰਾਈਸ ਟਾਈਮ ਲੈਣੇ। ਮੈਂ ਸੋਚਿਆ ਕਿ ਇਹ ਕਦੋਂ ਤੋਂ ਸਰਕਾਰ ਕਰਨ ਲੱਗ ਗਈ, ਪਲੱਸ ਉਹਦੇ 'ਚ ਇਹ ਸੀਗਾ ਕਿ ਵੀ ਤੁਹਾਨੂੰ ਇੰਨੇ ਦਿਨਾਂ ਦਾ ਸਟੇ ਦਿਆਂਗੇ, ਅਸੀਂ ਲਾਸ ਵੇਗਸ ਹੋਟਲ ਦਿਆਂਗੇ। ਮੈਂ ਕਿਹਾ ਕਮਾਲ ਹੋ ਗਈ। ਦੈਨ ਆਈ ਵਾਜ਼ ਪ੍ਰੋਮਪਟਡ ਟੂ ਡਿਗ ਮੋਰ ਇਨਟੂ ਦੈਟ। ਉਹਨਾਂ ਨੇ ਮੈਨੂੰ ਐਪਲੀਕੇਸ਼ਨ ਭੇਜਤੀ ਸਾਈਨ ਕਰਨ ਦੀ, ਮੇਰੀ ਕ੍ਰੈਡਿਟ ਕਾਰਡ ਇਨਫੋਰਮੇਸ਼ਨ ਵੀ ਸਾਰੀ ਲੈ ਲਈ ਉਹਨਾਂ ਨੇ ਮੇਰੇ ਕੋਲੋਂ, ਬਟ ਦੈਨ ਦੇ ਨੀਡਡ ਆਥੋਰਾਈਜੇਸ਼ਨ। ਪਰ ਬਿਫੋਰ ਆਥੋਰਾਈਜੇਸ਼ਨ ਮੈਂ ਸੋਚਿਆ ਯਾਰ ਮੈਂ ਥੋੜੀ ਇਸ 'ਤੇ ਰਿਸਰਚ ਕਰ ਲਵਾਂ, ਕਿਉਂਕਿ ਅਮਾਊਂਟ ਬੜਾ ਹੈਵੀ ਸੀਗਾ, 3000 ਤੋਂ ਉੱਪਰ ਅਮਾਊਂਟ ਸੀਗਾ। ਮੈਂ ਜੋ ਸਰਚ ਕੀਤਾ ਤਾਂ ਪਤਾ ਲੱਗਿਆ ਤਾਂ ਪ੍ਰਾਈਵੇਟ ਕੰਪਨੀ, ਇਟ ਹੈਜ਼ ਨਥਿੰਗ ਟੂ ਡੂ ਵਿਦ ਦ ਗਵਰਨਮੈਂਟ, ਸੋ ਦੇ ਆਰ ਜਸਟ ਫੈਸਿਲਿਟੇਟਿੰਗ। ਪਰ ਕਿੰਨੇ ਲੋਕੀ ਬੇਵਕੂਫ ਬਣ ਜਾਂਦੇ ਇਹਨਾਂ ਦੇ ਕੋਲ ਜਾ ਕੇ ਕਿ ਐਪਲੀਕੇਸ਼ਨ ਕਰ ਦਿੰਦੇ ਐਂਡ ਦੇ ਸਾਊਂਡਡ ਲਾਈਕ ਇਨਫ ਫੀਸ। ਸੋ ਵੈਸੇ ਫੀਸ $50 ਹੈ, ਰਾਈਟ, ਹਾਂਜੀ, ਨੈਕਸਸ ਕਾਰਡ ਅਪਲਾਈ ਕਰਨ ਦੀ। ਇਹਨਾਂ ਨੇ ਮੈਨੂੰ 3000 ਤੋਂ ਉੱਪਰ ਬਿੱਲ ਬਣਾ ਕੇ ਭੇਜਦਾ ਕਿ ਜੀ ਹਾਂ ਆ ਦੱਸੋ। ਮੈਂ ਸਾਈਨ ਹੀ ਨਹੀਂ ਕੀਤੇ। ਮੈਂ ਕਿਹਾ ਭਰਾਵਾ ਹੱਥ ਜੋੜੇ। ਸੋ ਇਹ ਸਕੈਮ ਜਿਹੜੇ ਆ ਨਾ ਬੜੇ ਜ਼ਿਆਦਾ ਪੋਪੂਲਰ ਹੈਗੇ ਆ, ਤੁਹਾਨੂੰ ਅੱਖਾਂ ਕੰਨ ਦਿਮਾਗ ਖੋਲ ਕੇ ਰੱਖਣਾ ਪੈਣਾ। ਜੀ ਬਿਲਕੁਲ ਬਿਲਕੁਲ, ਵੈਰੀ। ਹੁਣ ਉਹ ਨੈਕਸਸ ਮੈਨੂੰ ਅਪਲਾਈ, ਮੈਨੂੰ ਇਹ ਕਹਿੰਦੇ ਸੀਗੇ ਜੀ ਕੋਈ ਜ਼ਰੂਰਤ ਨਹੀਂ ਤੁਹਾਨੂੰ ਫਾਸਟ ਕਾਰਡ ਦੱਸਣ ਦੀ, 5 ਸਾਲ ਤੋਂ ਜੇ ਪੁਰਾਣਾ। ਪਰ ਮੈਨੂੰ ਲੱਗਦਾ ਕਿ ਆਈ ਸ਼ੁਡਨਟ ਵਿਦਹੋਲਡ ਦੈਟ ਇਨਫੋਰਮੇਸ਼ਨ। ਜੇ ਹੈਗਾ ਸੀਗਾ ਦੱਸ ਦੇਣਾ ਚਾਹੀਦਾ, ਇਟ ਡਜ਼ਨਟ ਹਰਟ। जी actually with the most of the applications we always say मतलब at least अपनी 10 years ਦੀ history ਜਿਹੜੀ ਹੈ ਨਾ ਉਹ you should be aware of it, and at the same time ਜਿਹੜੀ ਕੋਈ ਵੀ ਕਦੇ ਤੁਸੀਂ ਐਂਟਰੀ ਤੁਸੀਂ ਅੱਜ ਤੋਂ ਦੇਖੋ ਡਾਟਾਬੇਸ ਦੇ ਵਿੱਚ ਤੁਹਾਡਾ UCI ਨੰਬਰ ਦੇ ਨਾਲ ਨਾ ਸਭ ਡੀਟੇਲਸ ਆ ਜਾਂਦੀਆਂ ਨੇ। ਸੋ ਗਵਰਨਮੈਂਟ ਤੋਂ ਵਿਦਹੋਲਡ ਤੁਸੀਂ ਇਨਫੋ ਕਰ ਹੀ ਨਹੀਂ ਸਕਦੇ, ਬਿਕਾਜ਼ ਉਹਨਾਂ ਨੇ ਹੀ ਤਾਂ ਪਹਿਲਾਂ ਤੁਹਾਡੇ ਕੇਸ ਦੇ ਵਿੱਚ ਡਿਸੀਜਨ ਰੈਂਡਰ ਕੀਤਾ। ਸੋ ਨਾਓ ਵਿਦਹੋਲਡਿੰਗ ਇਨਫੋ ਇਜ਼ ਐਕਚੁਅਲੀ ਅ ਮਿਸਰਿਪ੍ਰੈਜ਼ੈਂਟੇਸ਼ਨ ਐਂਡ ਯੂ ਕੈਨ ਐਂਡ ਅਪ ਇਨਟੂ ਅ ਸੀਰੀਅਸ ਮੈਸ। ਮੈਨੂੰ ਤੁਹਾਡੀ ਗੱਲ ਤੋਂ ਯਾਦ ਆਇਆ ਸਾਰਾ ਇਨਸੀਡੈਂਸ, ਜਦੋਂ ਤੁਸੀਂ ਕਹੇ ਕਿ ਨਹੀਂ ਲੁਕਾਉਣਾ ਚਾਹੀਦਾ ਕੁਛ, ਯੂ ਸ਼ੁੱਡ ਬੀ ਅਪਫਰੰਟ ਵਿਦ ਦੈਮ। ਜੇ ਰਿਫਿਊਜ਼ ਹੋਇਆ ਤੇ ਹੋਇਆ, ਦੇ ਨੋ ਇਟ, ਤੁਸੀਂ ਦੱਸੋ ਨਾ ਦੱਸੋ, ਦੇ ਕੈਨ ਫਾਈਂਡ ਆਊਟ। ਸੋ ਇਸ ਲਈ ਕਾਹਨੂੰ ਲੁਕਾਉਣਾ ਤੁਸੀਂ ਕਿਸੇ ਬੰਦੇ ਕੋਲੋਂ, ਉਹ ਵੀ ਗਵਰਨਮੈਂਟ ਕੋਲੋਂ। ਗਵਰਨਮੈਂਟ ਦੀ ਇਨਫੋਰਮੇਸ਼ਨ ਡਜ਼ਨਟ ਮੇਕ ਐਨੀ ਸੈਂਸ। ਪਰ ਬਹੁਤ ਬਹੁਤ ਸ਼ੁਕਰੀਆ, ਤੁਸੀਂ ਕੁਝ ਜਲਦੀ ਕਹਿਣਾ ਚਾਹੋਗੇ ਜੀ? ਹਾਂਜੀ, ਸੋ back to the basics is express entry. So please give us a shout at 647-465-8894 or reach out at 639-998-1992. Please make sure your express entry profiles are up and ready. And if you have any queries, please reach out. Same goes for EMPP program, new introduction. If this could be a golden opportunity for anybody who was waiting for the years, and I'm always here to help. Thank you. Thank you very much ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਪ੍ਰੋਗਰਾਮ ਦਾ ਅੱਗੇ ਨਹੀਂ ਜਾਣਕਾਰੀ ਸਾਂਝੀ ਕਰਨ ਦਾ। ਮੈਨੂੰ ਪਤਾ you are extremely tied up and we appreciate your collaboration with our channel. Thank you very much. Thank you so much, Mr. Paul Cheema ji. Thank you so much. Thanks. Bye-bye. ਇਹ ਸੀਗੇ ਜੀ ਗੁਰਲੀਨ ਔਜਲਾ। ਅਸੀਂ ਇੱਕ ਛੋਟੀ ਜਿਹੀ ਬ੍ਰੇਕ ਲੈ ਕੇ ਮੁੜ ਕੇ ਤੁਹਾਡੇ ਨਾਲ ਜੁੜਦੇ ਹਾਂ। ਜੈ ਹੋਣਾ, ਇੱਥੇ ਰਹੋ। Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today, 416-213-8600. Are you looking for reliable immigration services? If yes, contact Sukhi Paul at 647-296-4575 or office phone number 905-790-8877. They are located at 219-220 at 7956 Torban Road. It's right at the intersection of Torban Road and Steeles Avenue West. Contact them for all kind of visa services. Are you the breadwinner for your family? Have you ever considered if something were to happen to you, what would happen to your wife, to your children, to your parents?
If not, this is the time to call Kamaljeet Bola at 647-772-1481. She is an amazing insurance advisor working with Beyond Care Insurance Solutions in Brampton, Ontario. Find out what best you can do your family while you can. Do not put this thing off till tomorrow. This could be very, very critical for your family's future. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you thinking to sell your home and are concerned about depreciating values? Don't be. You are in safe hands with Paul Cheema. Call me at 647-333-2273. I ensure safety of your home with electronic lock boxes. Nobody can enter your house without permission from our brokerage, and we provide full detail if needed at any point in time. Once again, Paul Cheema, 647-333-2273. Better call Paul and get moving. Do you want to shop right without burning your pockets? If yes, please visit Monisha Discount Warehouse at 377 Brampton Road, East Mississauga, Ontario. They are the best. They have all kind of Indian, Pakistani and other local stuff that you can buy at literally throwaway prices. Contact them at 905-361-0773. Monisha Discount Warehouse. D.P. Jain is a well-known name in the fields of accounting. You can contact him today at his cell number 416-305-0080 or his office number 905-790-9327. Once you start working with him, you will never want to leave him. He is 5-star professional. Call him today. D.P. Jain Professional Corporation. PC24 RE-TV is heard over so many different channels. If you want to promote your business for free, call me at 647-333-2273. You can also send your artwork to contact@paulcheema.com. We are here to be partners in your business success. 647-333-2273. ਸੋ ਤੁਸੀਂ ਸੁਣ ਰਹੇ ਸੀਗੇ ਮਿਸ ਗੁਰਲੀਨ ਔਜਲਾ, ਜਿਹੜੇ ਕਿ ਫੋਰਵੇ ਇਮੀਗ੍ਰੇਸ਼ਨ ਨੂੰ ਹੈਂਡਲ ਕਰਦੇ ਆ, ਕਰਤਾ ਧਰਤਾ ਨੇ, ਕਿ ਐਕਸਪ੍ਰੈਸ ਐਂਟਰੀ ਪ੍ਰੋਗਰਾਮ ਜਿਹੜਾ ਉਹਦੇ 'ਚ 3 ਡਰਾ ਬੈਕ ਟੂ ਬੈਕ ਹੋ ਰਹੇ ਆ ਜਾਂ ਹੋਣੇ ਆ। ਉਸ ਤੋਂ ਇਲਾਵਾ ਉਹਨਾਂ ਨੇ EMPP ਪ੍ਰੋਜੈਕਟ ਬਾਰੇ, ਇਕੋਨੋਮਿਕ ਮੋਬਿਲਿਟੀ, ਪਤਾ ਨਹੀਂ ਕੀ ਸੀਗਾ, ਪੂਰਾ ਨਾਮ ਭੁੱਲ ਗਿਆ ਦਾ, ਪਾਇਲਟ ਪ੍ਰੋਜੈਕਟ ਕੁਛ ਕਰਕੇ ਸੀਗਾ, ਇਕੋਨੋਮਿਕ ਮੋਬਿਲਿਟੀ ਪਾਥਵੇਜ਼ ਪਾਇਲਟ EMPP, ਉਹ ਪ੍ਰੋਜੈਕਟ ਬਾਰੇ ਉਹਨਾਂ ਨੇ ਤੁਹਾਡੇ ਨਾਲ ਗੱਲ ਕੀਤੀ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਗੀ। ਤੁਹਾਨੂੰ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਗੁਰਲੀਨ ਔਜਲਾ ਜੀ ਨੂੰ ਤੁਸੀਂ ਫੋਨ ਕਰ ਲੈਣਾ। ਨੰਬਰ ਮੈਂ ਤੁਹਾਡੇ ਨਾਲ ਆਲਰੇਡੀ ਸ਼ੇਅਰ ਕਰ ਦਿੱਤੇ ਸੀਗੇ, ਪਰ ਇੱਕ ਵਾਰੀ ਫਿਰ ਤੁਹਾਨੂੰ ਨੰਬਰ ਦੱਸ ਦਿੰਦਾ ਉਹਨਾਂ ਦੇ। ਸੋ ਜੇ ਤੁਸੀਂ ਐਕਸਪ੍ਰੈਸ ਐਂਟਰੀ ਦੇ EMPP ਬਾਰੇ ਕੋਈ ਜਾਣਕਾਰੀ ਲੈਣੀ ਹੈ ਤਾਂ ਗੁਰਲੀਨ ਔਜਲਾ ਜੀ ਨੂੰ 1647-465-8894 ਤੇ ਜਾਂ 6399981992 ਤੇ ਕੰਟੈਕਟ ਕਰ ਲਓ। ਅਸੀਂ ਤੁਹਾਡੇ ਨਾਲ ਜ਼ਿਕਰ ਕੀਤਾ ਸੀਗਾ ਕਿ ਜਿਹੜਾ ਸਰਕਾਰ ਨੇ ਪਿੱਛੇ ਜੇ ਬੈਨ ਲਗਾਇਆ ਸੀਗਾ ਫੋਰਨ ਬਾਰ ਦੇ ਉੱਤੇ, ਜਿਹੜਾ ਫੋਰਨ ਹੈਗਾ, ਜਿਹੜਾ ਨੌਨ ਕੈਨੇਡੀਅਨ ਹੈਗਾ, ਉਹ ਪ੍ਰੋਪਰਟੀ ਕੈਨੇਡਾ 'ਚ ਬਾਏ ਨਹੀਂ ਕਰ ਸਕਦਾ। ਠੀਕ ਆ, ਉਹਨਾਂ ਨੇ
4 ਮਹੀਨੇ ਵੀ ਨਹੀਂ ਹਲੇ ਹੋਏ, ਉਹ 3 ਮਹੀਨੇ ਵੀ ਪੂਰੇ ਨਹੀਂ ਹੋਏ, ਉਹਨਾਂ ਨੇ ਬੈਨ ਜਿਹੜਾ ਉਹਨੂੰ ਅਮੈਂਡ ਕਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਸ਼ਾਇਦ ਉਹਨਾਂ ਨੂੰ ਇਹ ਲੱਗਿਆ ਹੋਇਆ ਕਿ ਜਿਹੜੀ ਸਾਡੀ ਇਕੋਨਮੀ ਹੈ ਟੋਟਲੀ ਹੀ ਹਿੱਲੀ ਜੁਲੀ ਹੈ। ਉਸਦਾ ਕੋਈ ਨਾ ਕੋਈ ਵਜ੍ਹਾ ਤਾਂ ਹੋਏਗੀ ਨਾ, ਜਿਸ ਕਰਕੇ ਉਹਨਾਂ ਨੇ ਇਹ ਸੋਚਿਆ। ਤਾਂ ਉਹਨਾਂ ਨੇ ਜਿਹੜੇ ਵਰਕ ਪਰਮਿਟ ਹੋਲਡਰ ਹੈਗੇ ਆ, ਜਿਨ੍ਹਾਂ ਦਾ ਵਰਕ ਪਰਮਿਟ ਦੀ ਡਿਊਰੇਸ਼ਨ ਜਿਹੜੀ ਵੈਲਿਡਿਟੀ ਜਿਹੜੀ ਹੈ 183 ਡੇਜ਼ ਔਰ ਮੋਰ ਹੈਗੀ ਆ, ਉਹਨਾਂ ਨੂੰ ਵੀ ਕਿਹਾ ਬਾਏ ਕਰ ਸਕਦੇ ਆ। ਜਿਹੜੀ ਪਹਿਲਾਂ ਲੈਂਡ ਪਰਚੇਜ਼ ਐਗਜ਼ੰਪਸ਼ਨ ਜਿਹੜੀ ਜ਼ੋਨਡ ਹੈ ਰੈਜ਼ੀਡੈਂਸ਼ੀਅਲ ਪਰਪਸ ਲਈ, ਉਹ ਵੀ ਲਿਫਟ ਕਰ ਦਿੱਤਾ ਕਿ ਤੁਸੀਂ ਬਾਏ ਕਰ ਲਓ। ਨੌਨ ਕੈਨੇਡੀਅਨ ਵਾਸਤੇ ਨੌਨ ਕੈਨੇਡੀਅਨ ਜਿਹੜੇ ਹੈਗੇ ਆ ਉਹ ਵੱਡੇ ਲੋਟ ਬਾਏ ਕਰ ਸਕਦੇ ਆ। ਫਿਰ ਡਿਵੈਲਪਮੈਂਟ ਪਰਚੇਜ਼ ਵਾਸਤੇ ਉਹਨਾਂ ਨੇ ਕਿਹਾ ਸੀਗਾ ਜੀ, ਪਹਿਲਾਂ ਤਾਂ ਇਹ ਐਗਜ਼ੰਪਸ਼ਨ ਸਿਰਫ ਪਬਲਿਕਲੀ ਟ੍ਰੇਡਡ ਕਾਰਪੋਰੇਸ਼ਨ ਦੇ ਵਾਸਤੇ ਹੀ ਸੀਗੀ, ਉਹਨਾਂ ਨੇ ਨੌਨ ਕੈਨੇਡੀਅਨ ਵਾਸਤੇ ਵੀ ਕਿਹਾ ਠੀਕ ਹੈ, ਤੁਸੀਂ ਡਿਵੈਲਪਮੈਂਟ ਪਰਚੇਜ਼ ਬਾਏ ਕਰਨੀ ਹੈ, ਚੱਕ ਲਓ। ਏਬਲ ਟੂ ਪਰਚੇਜ਼ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਫॉर द ਪਰਪਸ ਆਫ ਡਿਵੈਲਪਮੈਂਟ। ਤੁਸੀਂ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਲਿੱਤੀ ਹੈ, ਉਹਨੂੰ ਚੇਂਜ ਕਰਨਾ ਚਾਹੁੰਦੇ ਹੋ, ਨਵਾਂ ਇਮਾਰਤ ਕਰਨੀ ਚਾਹੁੰਦੇ ਹੋ ਤੇ ਕਰ ਲਓ। ਫਿਰ ਫੋਰਨ ਕੰਟਰੋਲ ਥ੍ਰੈਸ਼ਹੋਲਡ, ਪਹਿਲਾਂ ਸੀਗਾ ਕਿ ਜੇ ਕਿਸੇ ਕਾਰਪੋਰੇਸ਼ਨ ਦੇ ਵਿੱਚ ਜਾਂ ਕੋਈ ਐਂਟੀਟੀ ਹੈਗੀ ਹੈ ਜਿਹੜੀ ਪ੍ਰਾਈਵੇਟਲੀ ਹੈਲਡ ਹੈਗੀ ਹੈ, ਉਹਦੇ 'ਚ ਕਿਸੇ ਨੌਨ ਕੈਨੇਡੀਅਨ ਦਾ 3% ਹਿੱਸਾ ਹੈ, ਤੇ ਉਹ ਪ੍ਰੋਪਰਟੀ ਕੈਨੇਡਾ 'ਚ ਬਾਏ ਨਹੀਂ ਕਰ ਸਕਦਾ, ਜਿਹੜੀ ਰੈਜ਼ੀਡੈਂਸ਼ੀਅਲ ਪ੍ਰੋਪਰਟੀ। ਉਹਨੂੰ ਉਹਨਾਂ ਨੇ ਚੱਕ ਕੇ 10% ਕਰ ਦਿੱਤਾ, ਕਿਉਂਕਿ ਡਿਵੈਲਪਰਸ ਨੇ ਕਿਹਾ ਵੀ 3% ਤੇ ਬਹੁਤ ਹੀ ਜ਼ਿਆਦਾ ਰਿਸਟ੍ਰਿਕਟਿਵ ਆ, ਇਹਦੇ ਨਾਲ ਤੇ ਅਸੀਂ ਨਵੀਂ ਡਿਵੈਲਪਮੈਂਟ ਜਿਹੜੀ ਹੈ ਸਾਨੂੰ ਬੈਨੀਫਿਟ ਨਹੀਂ ਹੋਣਾ। ਹੁਣ ਲੱਗਦਾ ਕਿ ਬਿਲਡਰ ਲੌਬੀ ਜਿਹੜੀ ਹੈ ਉਹਨਾਂ ਨੇ ਸਰਕਾਰ ਦੇ ਥੋੜ੍ਹੇ ਕੰਨ ਖਿੱਚੇ ਆ, ਕਿਉਂਕਿ ਪੈਸਾ ਤਾਂ ਇਹਨਾਂ ਕੋਲ ਉਹਨਾਂ ਥਾਵਾਂ ਤੋਂ ਹੀ ਆਉਂਦਾ। ਆਪਾਂ ਇਹਨੂੰ ਮੰਨੀਏ ਜਾਂ ਨਾ ਮੰਨੀਏ, ਸੱਚਾਈ ਇਹੀ ਰਹਿਣੀ ਹੈ ਤੇ ਇਹੀ ਹੋਣੀ ਹੈ, ਠੀਕ ਹੈ। ਹੁਣ ਜਿਹੜੀ ਗੌਰਮੈਂਟ ਨੇ ਇਹ ਵੀ ਕਲੈਰੀਫਾਈ ਕੀਤਾ ਕਿ ਜਿਹੜਾ ਬੈਨ does not apply to non-Canadian who made offers of purchase prior to January 1, 2023, coming into force date, even if the sale is finalized after that। ਜੇ ਕਿਸੇ ਨੇ 31 ਦਸੰਬਰ ਨੂੰ ਆਫਰ ਐਕਸੈਪਟ ਕਰਾ ਲਿਆ, ਭਾਵੇਂ ਉਹ ਜੁਲਾਈ 2023 'ਚ ਕਲੋਜ਼ ਕਰ ਰਿਹਾ ਜਾਂ ਦਸੰਬਰ 2023 'ਚ ਕਲੋਜ਼ ਕਰ ਰਿਹਾ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਹੁਣ ਹਾਊਸਿੰਗ ਮਾਰਕੀਟ ਬਾਰੇ ਕੀ ਸੋਚਦੀ ਹੈ ਦੁਨੀਆ? ਡੈਲੋਇਟ ਕੈਨੇਡਾ ਇਹ ਕਹਿੰਦਾ ਜੀ ਬੜੀ ਬਰਾਈਟ ਆ, ਬੱਲੇ ਬੱਲੇ ਹੋਈ ਪਈ ਹੈ, ਚੱਕਦੇ ਨੇ ਫੱਟੇ, ਗੱਲ ਹੀ ਕੋਈ ਨਹੀਂ। ਕਹਿੰਦੇ ਆ ਜਿਹੜੀ ਡੈਲੋਇਟ ਕੈਨੇਡਾ ਦੀ ਲੇਟੈਸਟ ਇਕਨੋਮਿਕ ਆਊਟਲੁੱਕ ਹੈਗੀ, ਇੱਕ ਬੜਾ ਰਿਲਾਇਬਲ ਅਦਾਰਾ ਜੀ, ਪਤਾ ਨਹੀਂ ਕਿੰਨਾ ਕੁ ਰਿਲਾਇਬਲ ਆ, ਪਰ ਜਿੰਨਾ ਕੁ ਅਸੀਂ ਇਹਦੀ ਰੈਪੂਟੇਸ਼ਨ ਬਾਰੇ ਜਾਣਦੇ ਹਾਂ, ਬੜੀ ਚੰਗੀ ਰੈਪੂਟੇਸ਼ਨ ਹੈ। ਇਹ ਮਾਰਕੀਟ ਨੂੰ ਇਹਨੇ ਫੋਰਕਾਸਟ ਕਰਦਾ ਹੁੰਦਾ। ਉਹ ਕਹਿੰਦਾ ਤੇ ਦੇਰ ਇਜ਼ ਗੁੱਡ ਨਿਊਜ਼ ਔਨ ਦਾ ਹਾਊਸਿੰਗ ਫਰੰਟ, ਠੀਕ ਹੈ। ਉਹ ਕਹਿੰਦਾ ਕਿ ਮਾਰਕੀਟ ਜਿਹੜੀ ਹੈ 3rd ਕੁਆਰਟਰ ਆਫ ਦਿਸ ਈਅਰ ਬਾਟਮ ਨੂੰ ਟੱਚ ਕਰ ਗਈ, ਟੱਚ 3rd ਕੁਆਰਟਰ, ਮੈਨੂੰ ਲੱਗਦਾ ਹੁਣੇ ਟੱਚ ਕਰ ਗਈ, ਇਸ ਤੋਂ ਥੱਲੇ ਆਪਾਂ ਨਹੀਂ ਹੋ ਜਾਣਾ। ਇਹ ਕਹਿੰਦੇ ਆ ਕਿ 40% ਈਅਰ ਓਵਰ ਈਅਰ plunge in home sales as of February, and average price is down nearly 20% compared to last year। 40% ਸੇਲਾਂ ਘਟੀਆਂ, ਪ੍ਰਾਈਸ ਜਿਹੜਾ 20% ਥੱਲੇ ਚਲਾ ਗਿਆ। ਉਹਨਾਂ ਸਾਰੇ ਬੰਦਿਆਂ ਲਈ ਜਿਹੜੇ ਇਹ ਸੋਚਦੇ ਆ ਵੀ ਕੀਮਤਾਂ ਹੋਰ ਥੱਲੇ ਜਾਣਗੀਆਂ, ਮੈਂ ਕਹਿਣਾ ਚਾਹੂੰਗਾ ਛੱਡ ਦਿਓ ਇਹ ਖਿਆਲ। come into the real world. The real world says it is not going to HAPPEN। ਬਹੁਤ ਹੋ ਗਿਆ, ਹੁਣ ਆਪਾਂ ਉੱਪਰ ਨੂੰ ਉਡਾਨ ਭਰਨੀ ਹੈ, ਥੱਲੇ ਨੂੰ ਉਡਾਨ ਨਹੀਂ ਭਰਨੀ, ਠੀਕ ਹੈ। Over the medium term, the housing market outlook is bright। ਡੈਲੋਇਟ ਨੇ ਕਿਹਾ ਜੀ, ਮੈਂ ਨਹੀਂ ਕਿਹਾ। strong population gain thanks to increasing immigration target will significantly boost demand, and this will support a rebound in housing prices and residential investment। ਇਹ ਨਵੀਂ ਗੱਲ ਤਾਂ ਕੋਈ ਇਹਦੇ 'ਚ ਕਹੀ ਨਹੀਂ, ਸਾਨੂੰ ਸਾਰਿਆਂ ਨੂੰ ਪਤਾ। ਇਹ ਡੈਲੋਇਟ ਥੋੜ੍ਹਾ ਲੇਟ ਹੋ ਗਿਆ ਭਰਾਵਾ, ਥੋੜ੍ਹਾ ਪਹਿਲਾਂ ਨਹੀਂ ਗੱਲ ਕਰ ਲੈਂਦਾ, ਚੰਗਾ ਰਹਿਣਾ ਸੀ। Terranet National Bank Home Price Index decline
ਰਾਈਵਲਸ 2008 ਫਾਈਨੈਂਸ਼ੀਅਲ ਕ੍ਰਾਈਸਿਸ। ਕਹਿੰਦੇ ਜਿਹੜਾ ਹੋਮ ਪ੍ਰਾਈਸ ਇੰਡੈਕਸ ਡਿਕਲਾਈਨ ਹੈਗਾ ਇਹ 2008 ਦੇ ਨਾਲ ਟੱਕਰ ਲੈ ਰਿਹਾ, ਮਤਲਬ ਉਸ ਤੋਂ ਮਾੜਾ ਹੋ ਸਕਦਾ ਜਾਂ ਉਹਦੇ ਵਰਗਾ ਹੋ ਸਕਦਾ। ਹੁਣ ਉਹਨਾਂ ਨੇ 2008 ਦਾ ਡਿਕਲਾਈਨ ਦੱਸਿਆ ਕਿ ਮਾਰਕੀਟ ਉਸ ਵੇਲੇ 9.2% ਥੱਲੇ ਹੈ, ਠੀਕ ਹੈ। ਇਸ ਵਕਤ 11.2% ਡ੍ਰੌਪ ਹੈ। ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਇਹਨਾਂ ਨੇ ਕੀ ਲਿਖਿਆ। ਕਹਿੰਦੇ ਜੀ ਕਿਊਮੂਲੇਟਿਵ ਡਿਕਲਾਈਨ ਆਫ ਦਾ ਟੈਰਾਨੈਟ ਨੈਸ਼ਨਲ ਬੈਂਕ ਹੋਮ ਪ੍ਰਾਈਸ since the peak in prices is now at its largest contraction in the index's history. The index is down 11.2% since reaching a peak in May 2022. May 2022 ਦੇ ਵਿੱਚ ਇਹ ਉੱਪਰ ਸੀਗਾ ਡਿਕਲਾਈਨ, ਮਤਲਬ 15 ਇਸ ਤਕਰੀਬਨ। ਉਸ ਤੋਂ ਬਾਅਦ ਹੁਣ ਕਹਿੰਦੇ 11.2% ਤੇ ਥੱਲੇ ਆ ਗਿਆ। ਇਹ ਜਿਹੜਾ 11.2% ਦਾ ਇੰਡੈਕਸ ਹੈਗਾ ਇਹ 9.2% ਪੀਕ ਟੂ ਟਰਫ ਡਿਕਲਾਈਨ ਕਿ ਮਈ ਦੇ ਵਿੱਚ ਇੱਥੇ ਸੀਗਾ ਤੇ ਹੁਣ ਇੱਥੇ ਆ ਗਿਆ। ਇਹ 9.2 ਸੀਗਾ 2008 ਚ, ਹੁਣ ਹੈਗਾ 11.2%। ਕਹਿੰਦੇ ਹੈ ਜੀ ਕਿ ਵਿਦ ਦਾ ਬੈਂਕ ਆਫ ਕੈਨੇਡਾ expected to keep its policy rate in restrictive territory well into 2023 and mortgage rates remaining high, we believe that the impact on property prices should continue to be felt in the coming months. Okay? The report further says, all in all, we still anticipate a total correction of about 15% nationally by the end of 2023, but this assumes the policy rate hikes are over and declines begin at year end. ਬੜੇ ਲੋਕੀ ਕਹਿੰਦੇ ਆ ਕਿ ਯਾਰ ਮਕਾਨਾਂ ਦੀਆਂ ਕੀਮਤਾਂ ਨਾ ਹੋਰ ਥੱਲੇ ਆ ਨਹੀਂ। ਮੈਂ ਤੁਹਾਨੂੰ ਇਹ ਕਹਿਣਾ ਕਿ 1000 2000 3000 ਥੱਲੇ ਆਈ ਤਾਂ ਹੁਣ ਥੱਲੇ ਆਈ ਨਹੀਂ ਕਿਹਾ ਜਾਂਦਾ। ਹੁਣ ਜਿੱਥੇ ਤੱਕ ਥੱਲੇ ਆਉਣੀ ਸੀ ਆ ਚੁੱਕੀ। ਰੱਬ ਦਾ ਭਾਣਾ ਮੰਨੋ ਤੇ ਜੇ ਤੁਸੀਂ ਮਕਾਨ ਖਰੀਦਣਾ ਤੇ ਛਾਲ ਮਾਰਨ ਦਾ ਟਾਈਮ ਹੁਣੇ ਹੈ। ਬਾਅਦ ਦੇ ਵਿੱਚ ਨਾ ਕਿਹੋ ਕਿ ਪਾਲ ਚੀਮਾ ਰੋਜ਼ ਪ੍ਰੋਗਰਾਮ ਰਨ ਕਰਦਾ, ਸਾਨੂੰ ਤਾਂ ਦੱਸਿਆ ਹੀ ਕੁਛ ਨਹੀਂ ਸੀਗਾ ਕਿ ਕੀ ਹੋ ਜਾਣਾ ਕਿ ਨਹੀਂ ਹੋ ਜਾਣਾ। ਤੁਹਾਨੂੰ ਕਲੀਅਰ ਗੱਲ ਕੀਤੀ ਹੈ, ਠੀਕ ਹੈ। ਦੂਸਰੀ ਗੱਲ ਇਹ ਹੈਗੀ ਆ, ਜੇ ਆਪਾਂ ਹਾਊਸਿੰਗ ਅਫੋਰਡੇਬਿਲਿਟੀ ਦੀ ਗੱਲ ਕਰੀਏ ਕਿ ਓਇੰਗ ਏ ਹੋਮ ਗਾਟ ਈਵਨ ਮੋਰ ਐਕਸਪੈਂਸ। ਹਾਊਸਿੰਗ ਟ੍ਰੈਂਡ ਦੀ ਗੱਲ ਕਰਦੇ ਹਾਂ, ਅਫੋਰਡੇਬਿਲਿਟੀ ਦੀ ਗੱਲ ਕਰਦੇ ਹਾਂ, ਉਹਦੇ ਹਿਸਾਬ ਨਾਲ ਕੀ ਹੈ ਕਿ ਜਿਹੜੇ ਰੇਟ ਵਧੇ ਆ ਉਹਨਾਂ ਨੇ ਹੋਮ ਓਨਰਸ਼ਿਪ ਕਾਸਟ ਨੂੰ ਇਨਫਲੇਟ ਕਰ ਦਿੱਤਾ 2022 ਦੇ ਚੌਥੇ ਕੁਆਰਟਰ ਵਿੱਚ ਬੜੀ ਬੁਰੀ ਤਰ੍ਹਾਂ, ਠੀਕ ਹੈ। ਜਿਹੜਾ ਮਰਜ਼ੀ ਡਿਪ ਹੋ ਗਿਆ ਹੋਏ, ਜੋ ਮਰਜ਼ੀ ਹੋ ਗਿਆ, ਅਫੋਰਡੇਬਿਲਿਟੀ ਜਿਹੜੀ ਹੈ ਉਹ ਜਿਹੜੀ ਐਗਰੀਗੇਟ ਅਫੋਰਡੇਬਿਲਿਟੀ ਮੇਜਰ ਜਿਹੜੇ ਕੈਨੇਡਾ ਦੇ ਹੈਗੇ ਆ ਰੋਜ਼ ਫੋਰ 9th straight quarter to 62.8%. ਇਟਸ ਵਰਸਟ ਐਵਰ ਲੈਵਲ। ਜਿਹੜੀ ਸਿਚੁਏਸ਼ਨ ਹੈ ਇਹ ਸਾਰੇ ਮਾਰਕੀਟ ਦੇ ਵਿੱਚ ਹਾਲ ਹੀ ਹੋਇਆ। ਇਹ ਨਹੀਂ ਕਿ ਇੱਕ ਦੀ ਹਰ ਮਾਰਕੀਟ, ਭਾਵੇਂ ਤੁਸੀਂ ਜੀਟੀ ਦੀ ਮਾਰਕੀਟ ਚੱਕੋ, ਵੈਂਕੂਵਰ ਦੀ ਚੱਕੋ, ਹੋਰ ਕਿਸੇ ਪ੍ਰੋਵਿੰਸ ਦੀ ਚੱਕੋ, ਬਾਇਰ ਇਨ BC ਐਂਡ ਓਨਟਾਰੀਓ are especially challenged. We are gifted people who live in Ontario and BC. ਸਾਨੂੰ ਰਗੜਾ ਜਿਹੜਾ ਉਹ ਥੋੜ੍ਹਾ ਜ਼ਿਆਦਾ ਲੱਗਦਾ। ਜਿਹੜਾ ਪੇਸ ਆਫ ਡਿਟੀਰੀਓਰੇਸ਼ਨ ਹੈ ਉਹ ਹੁਣ ਸਲੋ ਡਾਊਨ ਹੁੰਦਾ ਜਾ ਰਿਹਾ, ਸਿਗਨੀਫਿਕੈਂਟਲੀ ਸਲੋ ਡਾਊਨ ਹੋ ਰਿਹਾ। ਜਿਹੜਾ RBC ਦਾ ਐਗਰੀਗੇਟ ਮੇਜਰ ਇਨ ਦਾ 4th ਕੁਆਰਟਰ 1.4% ਪੁਆਇੰਟ ਜਿਹੜਾ ਦੱਸਿਆ ਗਿਆ ਸੀਗਾ, ਇਹ ਸਮਾਲੈਸਟ ਸੀਗਾ ਇਨ ਆਲਮੋਸਟ 2 years as lower prices have started to take some pressure off. ਮਤਲਬ ਸਮਝਦੇ ਹੋ ਕਿ ਹੁਣ ਇਹ ਪੱਧਰਾ ਹੋ ਚੱਲਿਆ, ਕੰਮ ਬਹੁਤ ਹੋ ਗਿਆ, ਇਸ ਤੋਂ ਉੱਪਰ ਨਹੀਂ ਜਾ ਸਕਦਾ। ਪ੍ਰਾਈਸ ਡ੍ਰੌਪ, ਸਟੇਬਲ ਰੇਟਸ set the stage for a relief. The 4th quarter may prove to be the low point for ownership affordability. Further widespread interest rates, further widespread price declines, particularly Ontario ਦੇ ਵਿੱਚ ਤੇ BC ਦੇ ਵਿੱਚ, ਇਹ should help lower the ownership cost
ਐਜ਼ ਇੰਟਰਸਟ ਰੇਟ ਸਟੇਬਲਾਈਜ਼। ਡੇਲੋਇਟ ਨੇ ਵੀ ਇਹੀ ਕਿਹਾ ਕਿ ਇੰਟਰਸਟ ਸਟੇਬਲਾਈਜ਼ ਹੋ ਜਾਣੇ, ਠੀਕ ਹੈ। ਆਪਾਂ ਨੈਸ਼ਨਲ ਬੈਂਕ ਦੀ ਗੱਲ ਕੀਤੀ ਹੈ, ਇੰਟਰਸਟ ਰੇਟ ਸਟੇਬਲਾਈਜ਼ ਹੋ ਜਾਣੇ, ਤੇ ਨਾਲ ਹੀ ਪ੍ਰੋਪਰਟੀ ਪ੍ਰਾਈਸ ਸਟੇਬਲਾਈਜ਼ ਹੋ ਜਾਣੇ। ਅਲਟੀਮੇਟਲੀ ਜਿਨ੍ਹਾਂ ਨੇ ਬਾਏ ਕਰਨਾ ਉਹ ਹਲੇ ਵੀ ਲੋਐਸਟ ਪੁਆਇੰਟ ਤੇ ਬਾਏ ਕਰਦੇ। ਚੈਲੰਜ ਕਿੱਥੇ ਹੈ? ਕੁਆਲੀਫਿਕੇਸ਼ਨ। ਕੁਆਲੀਫਿਕੇਸ਼ਨ ਲੋਕੀ ਕਿਸੇ ਨਾ ਕਿਸੇ ਤਰੀਕੇ ਕਰ ਲੈਣਗੇ। ਮੈਂ ਤੁਹਾਨੂੰ ਇੱਕ ਗੱਲ ਕਰੂੰਗਾ ਜਾਣ ਤੋਂ ਪਹਿਲਾਂ, ਪਰ ਆਹ ਜਿਹੜਾ ਮੈਂ ਪੂਰਾ ਕਰ ਲਵਾਂ ਰਿਪੋਰਟ ਜਿਹੜੀ ਤੁਹਾਨੂੰ ਡਿਸਕਸ ਕਰ ਰਿਹਾ। We afford affordability in trends to improve noticeably this year, albeit only partial. ਉਹ ਕਹਿੰਦੇ ਆ ਕਿ 15% peak to trough decline in the national benchmark price would only partly reverse the more than 40% surge in the first 2 years of the pandemic. ਇਹ ਗੱਲਾਂ ਜਿਹੜੀਆਂ ਨੇ ਆਪਾਂ ਨੂੰ ਨਜ਼ਰ ਜ਼ਰੂਰ ਰੱਖਣੀਆਂ ਚਾਹੀਦੀਆਂ ਕਿ ਸੈਲਫ ਕਰੈਕਸ਼ਨ ਮੈਕੈਨਿਜ਼ਮ ਜਿਹੜਾ ਇਸ ਵਕਤ ਮੋਸ਼ਨ ਤੇ, ਇਹਨੂੰ ਕਹਿੰਦੇ ਇਨਵਿਜ਼ੀਬਲ ਹੈਂਡ, ਜਿਹੜਾ ਕਿ ਪ੍ਰਾਈਜ਼ ਨੂੰ ਗਾਈਡ ਕਰਦਾ। ਆਪਾਂ ਡਿਟੇਲ 'ਚ ਦੇ ਗੱਲ ਕਰਾਂਗੇ। ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ ਅਫੋਰਡੇਬਿਲਟੀ ਪ੍ਰੂਵ ਕਰਨ ਦੀ। ਬੈਂਕਾਂ ਦਾ ਤੁਹਾਨੂੰ ਪਤਾ ਹੈ ਕਿ ਜਿਹੜੇ ਫੈਡਰਲੀ ਰੈਗੂਲੇਟਡ ਬੈਂਕਸ ਹੈਗੇ ਆ, ਉਹ ਜਿਹੜਾ ਰੇਟ ਤੁਹਾਨੂੰ ਮਿਲ ਰਿਹਾ ਮੌਰਗੇਜ ਦਾ ਉਸ 'ਤੇ 2% ਜੋੜ ਕੇ ਕੁਆਲੀਫਾਈ ਕਰਦੇ। ਹਰ ਇੱਕ ਬੰਦਾ ਕੁਆਲੀਫਾਈ ਨਹੀਂ ਹੁੰਦਾ। ਕੁਆਲੀਫਾਈ ਕਰਨ ਦੇ ਦੋ ਤਰੀਕੇ ਹੈ, ਜਾਂ ਤਾਂ ਤੁਹਾਡੀ ਇਨਕਮ ਵਧੇ ਜਾਂ ਪ੍ਰੋਪਰਟੀ ਦਾ ਪ੍ਰਾਈਸ ਘਟੇ, ਠੀਕ ਹੈ ਜੀ। ਹੁਣ ਇਨਕਮ ਤੇ ਜਿੰਨੀ ਤੁਹਾਡੀ ਹੈਗੀ। ਪਰਸੋਂ ਮੈਨੂੰ ਕਿਸੇ ਦਾ ਫੋਨ ਆਇਆ, ਉਹ ਮੈਨੂੰ ਕਹਿਣ ਲੱਗਾ ਜੀ ਮੈਨੂੰ ਮੇਰੇ ਏਜੰਟ ਨੇ ਮਕਾਨ ਦਵਾਤਾ, ਕੰਡੀਸ਼ਨਾਂ ਰਿਮੂਵ ਕਰਾਤੀਆਂ, ਤੇਰੀ ਮੌਰਗੇਜ ਕਰਾ ਦੇ। ਤੇ ਮੌਰਗੇਜ ਕਹਿੰਦਾ ਹੋਈ ਨਹੀਂ। ਫਿਰ ਉਹ ਕਹਿੰਦੇ 10% ਤਾਂ ਨਹੀਂ ਹੁੰਦੀ, 20% ਤੇ ਕਰਾ ਦੇਣ। ਉਹ 10% ਜਿਹੜਾ ਕਿਧਰੋਂ ਹੋਰ ਥਾਂ ਤੋਂ ਆਉਣਾ, ਕਿਧਰੋਂ ਪ੍ਰਾਈਵੇਟ ਮੌਰਗੇਜ, ਕੋਈ 1.5 ਲੱਖ ਦੀ ਪ੍ਰਾਈਵੇਟ ਮੌਰਗੇਜ, 80,000 ਦੀ ਪ੍ਰਾਈਵੇਟ ਮੌਰਗੇਜ। ਉਹ ਕਹਿੰਦਾ ਕਿ ਜੀ ਉਹ ਮੈਨੂੰ 80,000 ਦੀ ਮੌਰਗੇਜ ਜਿਹੜੀ ਹੈ ਉਹ ਮੈਨੂੰ $1,000 ਸਿਰਫ ਇੰਟਰਸਟ ਮੰਥਲੀ ਪੇ ਕਰਦਾ। ਤੇ ਮੈਨੂੰ ਦੱਸੋ ਕਿ ਮੈਂ ਕਿੱਦਾਂ ਉਹਨੂੰ ਪੇ ਆਫ ਕਰਦਾ। ਤੇ ਮੈਨੂੰ ਉਹਨੂੰ ਪੁੱਛਣਾ ਪਿਆ ਤੇਰੀ ਪਹਿਲੀ ਮੌਰਗੇਜ ਕਿਹਦੇ ਨਾਲ ਹੈ। ਇੱਕ ਚੰਗੇ ਵੱਡੇ ਮੰਨੇ ਪਰਮੰਨੇ ਸਭ ਤੋਂ ਵੱਡਾ ਬੈਂਕਿੰਗ ਇੰਸਟੀਟਿਊਸ਼ਨ ਹੈ, ਉਹਦੇ ਨਾਲ ਉਹਦੀ ਫਸਟ ਮੌਰਗੇਜ ਹੈਗੀ ਆ। ਮੈਂ ਉਹਨੂੰ ਪੁੱਛਿਆ ਵੀ ਤੂੰ ਫਸਟ ਮੌਰਗੇਜ ਵਾਸਤੇ ਕੁਆਲੀਫਾਈ ਕਰਦਾ ਸੀ? ਉਹ ਵੀ ਪੇਪਰ ਜਾਰੀ। ਉਹਦਾ ਜਵਾਬ ਸੀ ਭਾਜੀ ਉਹਨਾਂ ਨੇ ਹੀ ਸਾਰਾ ਕੁਛ ਕੀਤਾ, ਮੈਨੂੰ ਤਾਂ ਕੁਛ ਨਹੀਂ ਪਤਾ। ਮੀਨਸ ਇਨਫਲੇਟਡ ਜਸਟ ਟੂ ਜੰਪ ਓਵਰ ਦਾ ਸਟ੍ਰੈਸ ਟੈਸਟ। ਵਾਟ ਇਜ਼ ਜੋਕ ਆਫ ਦਾ ਸਿਸਟਮ ਕਿ ਉਸ ਵੀ ਜਿਹੜਾ ਇਸ ਲਈ ਅਪਲਾਈ ਕਰਦਾ ਹੈ ਸਟ੍ਰੈਸ ਟੈਸਟ ਕਿ ਜੇ ਖੁਦਾ ਨਾ ਖਾਸਦਾ ਰੇਟ ਉੱਥੇ ਚਲੇ ਜਾਣ ਤੇ ਲੋਕਾਂ ਨੂੰ ਹਾਰਡਸ਼ਿਪ ਨਾ ਫੇਸ ਕਰਨੀ ਪਏ, ਉਹਨਾਂ ਦੀ ਅਫੋਰਡੇਬਿਲਟੀ ਰੇਟ ਭਾਵੇਂ ਘੱਟ ਮਿਲ, ਪਰ ਬੰਦੇ ਉਸ ਚੀਜ਼ ਨੂੰ ਟੋਟਲੀ ਡਿਸਰਿਗਾਰਡ ਕਰਕੇ ਕੁਆਲੀਫਾਈ ਕਰ ਲੈਂਦੇ ਆ। ਪਰ ਜੇ ਰੱਬ ਨਾ ਕਰੇ ਇੰਟਰਸਟ ਰੇਟ ਉੱਤੇ ਚਲੇ ਜਾਣ, ਹਾਊ ਵਿਲ ਯੂ ਹੈਂਡਲ ਦਾ ਸਿਚੁਏਸ਼ਨ। ਮੈਨੂੰ ਉਹਨੂੰ ਕਹਿਣਾ ਪਿਆ ਭਰਾਵਾ ਇਹ ਤੂੰ ਕੀਤਾ ਕੰਮ ਗਲਤ, ਹੁਣ ਚੁੱਪ ਕਰਕੇ ਬਹਿ ਜਾ। ਤੇਰੇ ਮਕਾਨ ਦੀ ਕੀਮਤ ਦਸੰਬਰ 'ਚ ਕਲੋਜ਼ਿੰਗ ਹੋਈ ਹੈ, ਯੂ ਕੈਨ ਨਾਟ ਐਕਸਪੈਕਟ ਕਿ ਇਹ 15% ਵੱਧ ਗਿਆ ਇਸ ਵਕਤ। ਪ੍ਰਾਈਵੇਟ ਮੌਰਗੇਜ ਵੀ ਟੱਚ ਨਹੀਂ ਕਰ ਸਕਦਾ। ਲੀਵ ਇਟ ਦਾ ਵੇ ਇਟ ਇਜ਼ ਐਂਡ ਥਿੰਕ ਅਬਾਊਟ ਹਾਊ ਯੂ ਵਾਂਟ ਟੂ ਪੇ ਆਫ ਬਾਈ ਇਨਕਰੀਜ਼ਿੰਗ ਯੂਰ ਇਨਕਮ ਇਨ ਰਿਐਲਿਟੀ ਐਂਡ ਦੈਨ ਗੋਇੰਗ ਬੈਕ ਟੂ ਦਾ ਬੈਂਕ so that you can get more money। ਫਿਰ ਮੈਨੂੰ ਕਹਿਣ ਲੱਗੇ ਜੀ ਮੈਂ ਮੇਰਾ ਇੱਕ ਦੋਸਤ ਬੈਂਕ 'ਚ ਲੱਗਾ, ਉਹ ਮੈਨੂੰ ਕਹਿੰਦਾ ਮੈਂ ਤੈਨੂੰ 25,000 ਦੀ ਲਾਈਨ ਆਫ ਕ੍ਰੈਡਿਟ ਖੋਲ ਦਿੰਦਾ, 18 ਦੀ ਮੇਰੇ ਕੋਲ ਹੈਗੀ ਆ, ਮੈਂ ਇਹ 43,000 ਪੇ ਕਰਕੇ ਤੇ ਆਪਣੇ ਲੋਨ ਘਟਾ ਲਵਾਂ। ਮੈਂ ਨਹੀਂ ਹੋਣਾ ਕਿਉਂਕਿ ਤੇਰੀ ਪ੍ਰਾਈਵੇਟ ਮੌਰਗੇਜ ਕਲੋਜ਼ਡ ਆ, ਤੂੰ 43,000 ਪੇ ਵੀ ਕਰ ਦਿੱਤਾ, ਉਹਨਾਂ ਨੇ ਫਿਰ ਵੀ ਤੈਨੂੰ $1,000 ਚੱਕੀ ਜਾਣਾ। ਤੇ ਇਸ ਕਰਕੇ ਚੁੱਪ ਕਰਕੇ ਬੈਠਾ ਰਹਿ ਆਰਾਮ ਨਾਲ and do not pay off। so ਲੋਕੀ ਸੋਚਦੇ ਨਹੀਂ ਕਰਕੇ ਰਹੇ। falsification of documents is a serious crime, federal indictable offense, ਨਹੀਂ ਕਰਨਾ। ਪਰ ਐਨੀਵੇ ਜੀ ਸਾਡਾ ਉਹਦੇ ਨਾਲ ਕੀ ਜਾਂਦਾ, ਸਿਰ ਤੁਹਾਡਾ ਡਾਂਗ ਤੁਹਾਡੇ ਸਿਰ ਤੇ ਪੈਣੀ। ਆਪਾਂ ਤੁਹਾਨੂੰ ਸਲਾਹ ਹੀ ਦੇ ਸਕਦੇ ਹਾਂ। ਬਾਕੀ ਇਹ ਕਹਿਣਾ ਚਾਹੂੰਗਾ ਕਿ ਸਾਡੇ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਜੇ ਤੁਸੀਂ ਪ੍ਰੋਗਰਾਮ ਦੇਖਦੇ ਹੋ, ਤੁਹਾਡੇ ਸਲਾਹਾਂ ਜਿਹੜੇ ਸਾਨੂੰ ਕਦੇ ਕਦੇ ਮੈਸੇਜ ਆਉਂਦੇ ਆ, ਅਸੀਂ ਸ਼ੁਕਰੀਆ ਅਦਾ ਕਰਨਾ ਚਾਹਾਂਗੇ। ਸਾਡੇ ਨਾਲ ਇੱਦਾਂ ਹੀ ਇੰਟਰੈਕਟ ਕਰਦੇ ਰਹੋ। ਸਾਡੇ YouTube ਚੈਨਲ PC24RA TV ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਸਾਂਝਾ ਕਰੋ ਆਪਣੇ ਦੋਸਤਾਂ ਮਿੱਤਰਾਂ। ਤੁਹਾਡੀ ਬੜੀ ਮਿਹਰਬਾਨੀ ਹੋਏਗੀ।
ਸਾਨੂੰ ਇੰਨੀ ਕੁ ਸਪੋਰਟ ਕਰ ਦਿਓ। ਅਸੀਂ ਵਾਅਦਾ ਕਰਦੇ ਹਾਂ ਕਿ ਅਸੀਂ ਰਾਈਟ ਇਨਫੋਰਮੇਸ਼ਨ ਬਗੈਰ ਕਿਸੇ ਤੜਕੇ ਦੇ ਤੁਹਾਡੇ ਅੱਗੇ ਪੇਸ਼ ਕਰਦੇ ਰਹਾਂਗੇ। ਉਹਨੂੰ ਲਾਈਕ ਕਰੋ ਜਾਂ ਡਿਸਲਾਈਕ ਕਰੋ, ਫੈਕਟ ਵਿਲ ਸਟੇ ਫੈਕਟ। ਜਾਣ ਤੋਂ ਪਹਿਲਾਂ ਅਸੀਂ ਉਹਨਾਂ ਸਾਰੇ ਪਰਿਵਾਰਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਵਾਂਗੇ ਜਿਨ੍ਹਾਂ ਨੇ ਆਪਣੇ ਪਰਿਵਾਰ ਦਾ ਕੋਈ ਗਵਾ ਲਿਆ। ਕਰੇ ਉਹਨਾਂ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਤੁਹਾਨੂੰ ਇਸ ਸਦਮੇ ਤੋਂ ਉਭਰਨ ਦਾ ਬਲ ਬਖਸ਼ੇ। ਕੱਲ੍ਹ ਸ਼ਨੀਵਾਰ ਹੈ ਜੀ, ਤੁਹਾਡੇ ਨਾਲ ਜੁੜਨਗੇ ਇੰਸ਼ੋਰੈਂਸ ਐਡਵਾਈਜ਼ਰ ਕਮਲਜੀਤ ਬੋਲਾ। ਉਮੀਦ ਹੈ ਜੁੜਨਗੇ, ਮਰਜ਼ੀ ਹੈ ਜੀ ਲੋਕਾਂ ਦੇ, ਪਰ ਐਕਸਪੈਕਟ ਕਰਦੇ ਹਾਂ ਜੁੜਨਗੇ। ਅਤੇ ਤੁਹਾਡੇ ਨਾਲ ਕੱਲ੍ਹ ਅਸੀਂ ਕੋਈ ਹਾਸੇ ਖੇਡੇ ਦੀਆਂ ਗੱਲਾਂ, ਕੋਈ ਚੁਲਬਲੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਆਗਿਆ ਦਿਓ, ਕੱਲ੍ਹ 8:30 ਵਜੇ ਫਿਰ ਦਰਸ਼ਨ ਦਾਂਗੇ, ਤੁਹਾਡੇ ਦਰਸ਼ਨ ਕਰਾਂਗੇ।